दयाल एक भगवान पुरख है, नानक सर्व जीव प्रतिपालक है। दयाल एक भगवान पुरख है, नानक सर्व जीव प्रतिपालक है। वाहिगुरु जी का खालसा, वाहिगुरु जी की फतेह। राजान राज, आनंद आन, देवान देव, उपमा महान, चौर शतर तख्त दे मालक, धन सतगुरु साहिब श्री गुरु ग्रंथ साहिब जी महाराज जी दे पावन पित्र चरण कमल विच सज रही गुरु रूप गुरु सवारी सात संगत जीओ, सतगुरु गरीब नवाज पातशाह जी ने अपार बख्शिश मेहरामत करके सानू सभना नूं सवेर दे दीवान दीआं ए अमोलक घड़ियां बख्शियां ने। सतगुरु पातशाह जी की चरण सरण विच गुरमंत्र दा जाप, नितनेम श्री सुखमी साहब जी की अमृतमय गुरबाणी दे पाठ, श्री आसा जी की वार दे कीर्तन आप जिया ने गुरु की संगत ने महाराज जी के चरणों में बैठ के सरवण किया है। समा नेम के मुताबक सतगुरु पातशाह जी की अमृतमयी गुरबाणी दी विचार दा है। संस्कृति श्लोक सच्चे पातशाह गुरु अर्जन देव जी महाराज जी की रचना, तिना चों एक श्लोक का पाठ आप संगतां ने सरवण किया है। प्यारे जो अज सतगुरु गरीब नवाज गुरु ग्रंथ साहिब जी ने अपने तख्तों पर सुशोभित हुंदियां पावन मुख वाक की दात बख्शी, वह मुख वाक दे अर्थ भी इस श्लोक दे नाल उस दे प्रकरण दे विच ते इन्हां श्लोकां दे प्रकरण दे विच कोई अंतर नहीं। धन गुरु अंगद देव जी दे श्लोक आप जी ने बाहर बोर्ड दे उत्ते पढ़े होणगे, जिनी चलण जाणिया से क्यों करहै विथार, चलण सार न जाने काज सवार न हार, रात कारण धन संचिया भर के चलण होए, नानक नाल न चले फिर पछतावा होए। धन गुरु अंगद देव सच्चे पातशाह जी इन्हां श्लोकां दे विच कह रहे ने, दुनिया एक मुसाफिर खाना है, पर कोई भी मनुख, मैं शब्द कोई वरत लिया, बहुत ताज गिणती दे जिहड़े मनुख ने वह यही समझदे ने कि यह सदा वास्ते रहना है। तो जदों भी बंदे नूं कोई चीज़ मिलती है बंदा यही सोचता है कि कदे ये चीज़ मेरी जिंदगी विचों अलोप नहीं होनी। मैं एक उदाहरण दे दिया फिर अज दे श्लोक वल नूं आपां आईए। जदों असी छोटे हुंदे हाँ उम्र दे विच आपो अपने जीवन दे विच असी झाती मारीए, तो खास करके बजुर्ग अपनी जिंदगी विच इस चीज़ नूं उन्होंने जरूर अनुभव किया होगा। आज असी अपने बच्चों नूं जां परिवार दे जिहड़े बालक उम्र दे विच बच्चे ने, टीनेज उम्र दे बच्चे ने, उन्हां नूं अक्सर सियाने बजुर्ग एक गल कहिंदे आ कि माता पिता की कदर करिया करो, माता पिता का सत्कार करिया करो। छोटे बच्चे जिहड़े आ जा बालक जिहड़े ने, टीनेजर जिहड़े ने, कई बार वो इस गल नूं पकड़दे नहीं। बजुर्ग की पकड़ दे विच ये गल क्यों आई है, क्योंकि बजुर्ग जिहड़ा आ वो बालक अवस्था दे विच दी टीनेज अवस्था जुवन अवस्था दे विचों लंघ गया है। उन्हूं पता है कि माता पिता का साया जदों सिर तो उठ जाता है तो की महसूस होता बंदे। बजुर्ग अपने माता पिता नूं याद करके तो केवल हंझू जिहड़े आ केर सकता है, इस तो वध कुछ नहीं हो सकता। जां वो आउण वाली पनीरी नूं कह सकता है कि इन्हां दी कदर करो, इन्हां सदा वास्ते रहना नहीं।
ਪਰ ਬੰਦੇ ਦੀ ਫਿਤਰਤ ਇਹ ਹੈ ਜਨਮ ਤੋਂ ਲੈ ਕੇ ਜਿਹੜੀ ਚੀਜ਼ ਇਹਦੇ ਕੋਲ ਹੈ ਉਸ ਚੀਜ਼ ਦੀ ਕਦਰ ਇਹਨੂੰ ਕਦੇ ਨਹੀਂ ਹੁੰਦੀ। ਜਦੋਂ ਇਹਦੇ ਹੱਥਾਂ ਦੇ ਵਿੱਚੋਂ ਕੋਈ ਚੀਜ਼ ਗੁਆਚ ਜਾਂਦੀ ਹੈ, ਭਾਵੇਂ ਉਹ ਜਵਾਨੀ ਹੈ, ਭਾਵੇਂ ਉਹ ਮਾਤਾ ਪਿਤਾ ਹੈ, ਭਾਵੇਂ ਇਹ ਸੋਨੇ ਵਰਗਾ ਮਨੁੱਖਾ ਸਰੀਰ ਹੈ, ਜਦੋਂ ਸਾਰੇ ਪਾਸਿਆਂ ਤੋਂ ਪਾਣੀ ਜਿਹੜਾ ਫਿਰ ਜਾਂਦਾ ਆ, ਕੁਛ ਨਹੀਂ ਇਸ ਬੰਦੇ ਦੇ ਹੱਥ 'ਚ ਰਹਿੰਦਾ, ਉਦੋਂ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ, ਬੰਦਿਆ ਜਦੋਂ ਸੰਸਾਰ ਵਿੱਚ ਆਇਆ ਸੈਂ, ਸਵਾਸਾਂ ਦੀ ਪੂੰਜੀ ਲੈ ਕੇ, ਸੋਨੇ ਵਰਗਾ ਸਰੀਰ ਲੈ ਕੇ ਤੂੰ ਆਇਆ ਸੀ, ਜਦੋਂ ਇੱਥੋਂ ਜਾਣਾ ਉਦੋਂ ਤੇਰੇ ਪੱਲੇ ਪਾਪਾਂ ਤੋਂ ਸਿਵਾਏ ਕਈ ਬੰਦਿਆਂ ਦੇ ਪੱਲੇ ਕੁਝ ਨਹੀਂ ਆਉਂਦਾ। ਪਛਤਾਵਾ ਅਤੇ ਪਾਪ, ਪਿਆਰਿਓ ਜਿਹੜੀ ਚੀਜ਼ ਆਪਣੇ ਕੋਲ ਹੈ ਉਸ ਚੀਜ਼ ਦੀ ਕਦਰ ਕਰਨੀ ਇਹ ਮਨੁੱਖ ਦਾ ਫਰਜ਼ ਬਣਦਾ ਹੈ। ਵਾਰ ਵਾਰ ਆਪਣੇ ਆਪ ਨੂੰ ਯਾਦ ਕਰਾਉਣਾ ਚਾਹੀਦਾ ਹੈ। ਅੱਜ ਦੇ ਸਲੋਕ ਵਿੱਚ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਸੰਖੇਪ ਭਾਵ ਜੋ ਸਲੋਕ ਦਾ ਹੈ, ਮਹਾਰਾਜ ਕਹਿੰਦੇ ਨੇ ਤੂੰ ਚਿੰਤਾ ਕਰਦਾ ਪਿਆ ਏ। ਚਿੰਤਾ ਕਿਸ ਦੀ ਕਰਦਾ ਪਿਆ ਏ? ਤੂੰ ਚਿੰਤਾ ਕਰਦਾ ਪਿਆ ਏ ਮਾਤਾ ਪਿਤਾ ਭੈਣ ਭਰਾ ਪਤੀ ਸੁਪਤਨੀ ਬੱਚੇ ਮਿੱਤਰ, ਇਹਨਾਂ ਦੀ ਚਿੰਤਾ ਦੇ ਵਿੱਚ ਤੇਰੀ ਉਮਰ ਲੰਘਦੀ ਜਾ ਰਹੀ ਹੈ। ਚਿੰਤਾ ਕੀ ਹੈ? ਮੇਰੇ ਤੋਂ ਬਿਨਾਂ ਇਹਨਾਂ ਦਾ ਗੁਜ਼ਾਰਾ ਕਿਵੇਂ ਹੋਵੇਗਾ? ਇਹ ਕਿਤੇ ਮੇਰੇ ਤੋਂ ਬਿਨਾਂ ਰਹਿ ਸਕਣਗੇ, ਨਹੀਂ ਰਹਿ ਸਕਣਗੇ? ਇਹਨਾਂ ਦੀ ਰੋਜ਼ੀ ਰੋਟੀ ਦਾ, ਇਹਨਾਂ ਦੇ ਖਾਣ ਪੀਣ ਦਾ, ਪਹਿਰਨ ਦਾ ਇੰਤਜ਼ਾਮ ਜੋ ਵੀ ਹੈ, ਇਹ ਚਿੰਤਾ ਬਣੀ ਹੋਈ ਹੈ ਬੰਦੇ ਦੇ ਅੰਦਰ। ਮਹਾਰਾਜ ਕਹਿੰਦੇ ਨੇ ਤੇਰਾ ਸੰਬੰਧ ਇਹਨਾਂ ਦੇ ਨਾਲ ਬਿਨਸੰਹਾਰ ਹੈ, ਸਦਾ ਵਾਸਤੇ ਰਹਿਣ ਵਾਲਾ ਨਹੀਂ। ਮਾਇਆ ਕਰਕੇ ਸੰਬੰਧ ਬਣਿਆ ਹੋਇਆ। ਮਾਇਆ ਦੇ ਅਰਥ ਇੱਥੇ ਕੇਵਲ ਪੈਸੇ ਨਹੀਂ, ਜੋ ਚੀਜ਼ ਪ੍ਰਤੀਤ ਹੋਵੇ ਅਸਲ ਵਿੱਚ ਹੋਵੇ ਨਹੀਂ, ਉਹਨੂੰ ਮਾਇਆ ਕਹਿੰਦੇ ਨੇ। ਜੋ ਦਿਸੇ ਪਰ ਵਾਸਤਵ ਵਿੱਚ ਹੋਵੇ ਨਹੀਂ, ਉਹਨੂੰ ਮਾਇਆ ਕਹਿੰਦੇ ਨੇ। ਵਨ ਆਫ ਦ ਡੈਫੀਨੇਸ਼ਨ ਆਫ ਮਾਇਆ ਇਜ਼ ਸਮਥਿੰਗ ਯੂ ਕੈਨ ਸੀ ਬਟ ਵਿਚ ਡਜ਼ਨਟ ਐਗਜ਼ਿਸਟ। ਅਸੀਂ ਕਹਾਂਗੇ ਜੀ ਜਿਹੜੀ ਚੀਜ਼ ਦਿਸ ਰਹੀ ਹੈ ਉਹ ਹੋਵੇਗੀ ਜ਼ਰੂਰ, ਕਿਉਂਕਿ ਆਮ ਕਰਕੇ ਬੰਦਾ ਇਹੀ ਸੋਚਦਾ ਨਾ। ਉਦਾਹਰਨ ਰੱਬ ਬਾਰੇ ਵੀ ਇਹੀ ਦਿੱਤੀ ਜਾਂਦੀ ਹੈ ਕਿ ਰੱਬ ਦਿਸਦਾ ਨਹੀਂ ਇਸ ਕਰਕੇ ਨਹੀਂ ਹੋਵੇਗਾ। ਹਵਾ ਇਹਨਾਂ ਅੱਖਾਂ ਨਾਲ ਦਿਸਦੀ ਨਹੀਂ, ਪਰ ਹਵਾ ਤੋਂ ਬਿਨਾਂ ਬੰਦੇ ਦੀ ਜ਼ਿੰਦਗੀ ਕੋਈ ਨਹੀਂ। ਗ੍ਰੈਵਿਟੀ ਜਿਹੜੀ ਆ ਉਹ ਬੰਦੇ ਨੂੰ ਦਿਸਦੀ ਨਹੀਂ, ਪਰ ਗ੍ਰੈਵਿਟੀ ਕਰਕੇ ਇਹ ਸਾਰੇ ਸੰਸਾਰ ਦਾ ਨਿਯਮ ਚੱਲਦਾ ਪਿਆ ਹੈ। ਮੈਂ ਬੇਨਤੀ ਕਰਾਂ ਕਿ ਚਿੰਤਾ ਕਦੇ ਕਿਸੇ ਬੰਦੇ ਨੂੰ ਸਾਹਮਣੇ ਖੜ ਕੇ ਦਿਸੀ ਹੈ? ਮਹਿਸੂਸ ਹੋ ਰਹੀ ਹੈ ਨਾ, ਪਰ ਹੈ। ਮਹਾਰਾਜ ਕਹਿ ਰਹੇ ਨੇ ਇਹ ਮਾਇਆ ਜਿਹੜੀ ਹੈ ਇਹ ਦਿਸ ਰਹੀ ਹੈ ਪਰ ਇਹ ਹੈ ਨਹੀਂ, ਤੇਰੇ ਸੰਬੰਧ ਇਹਨਾਂ ਦੇ ਨਾਲ ਮਾਇਆ ਕਰਕੇ। ਇਹਦੇ ਅਰਥ ਇਹ ਨਹੀਂ ਕਿ ਤੂੰ ਇਹਨਾਂ ਵਿੱਚੋਂ ਚੱਲ ਕੇ ਅਤੇ ਜੰਗਲਾਂ 'ਚ ਜਾ ਕੇ ਬਹਿ ਜਾ, ਕਿ ਜੰਗਲਾਂ ਦੇ ਵਿੱਚ ਮਾਇਆ ਨਹੀਂ ਹੈ। ਮਾਇਆ ਤਾਂ ਇਹ ਸਰੀਰ ਵੀ ਹੈ, ਕਿਉਂਕਿ ਇਹਨੇ ਸਦਾ ਰਹਿਣਾ ਨਹੀਂ। ਮਾਇਆ ਤਾਂ ਮਨ ਦੀਆਂ ਬਿਰਤੀਆਂ ਵੀ ਨੇ, ਕਿਉਂਕਿ ਉਹ ਕਦੇ ਰਹਿੰਦੀਆਂ ਨੇ, ਕਿ ਇਹ ਮਨ ਗਿਰੀ, ਕਿ ਇਹ ਮਨ ਉਦਾਸੀ। ਮਨ ਦੀਆਂ ਬਿਰਤੀਆਂ, ਬਿਰਤੀ ਦੇ ਅਰਥ ਵੀ ਆਪਾਂ ਸਮਝ ਲਈ, ਚਿੰਤਾ ਹੈ ਕਿ ਸੋਚ ਹੈ ਕਿ ਫਿਕਰ ਹੈ ਕਿ ਚਿੰਤਾ ਉਹ ਖਿਆਲ ਹੈ ਜੋ ਬੰਦੇ ਦੇ ਮਨ ਵਿੱਚ ਵਾਰ ਵਾਰ ਉਪਜਦਾ ਹੋਵੇ ਉਹਨੂੰ ਚਿੰਤਾ ਕਹਿੰਦੇ ਨੇ। ਪਹਿਲਾਂ ਚਿੰਤਾ ਸਮਝ ਲਈਏ, ਵਰੀ ਐਂਗਜ਼ਾਇਟੀ ਇਹਨਾਂ ਦੇ ਜੋ ਮਰਜ਼ੀ ਨਾਮ ਰੱਖ ਲਓ, ਚਿੰਤਾ ਦੇ ਅਰਥ ਨੇ ਉਹ ਚੀਜ਼ ਜੋ ਵਾਰ ਵਾਰ ਬੰਦੇ ਦੇ ਮਨ ਵਿੱਚ ਆਉਂਦੀ ਹੋਵੇ, ਵਾਰ ਵਾਰ ਅੱਖਾਂ ਦੇ ਸਾਹਮਣੇ ਵਾਰ ਵਾਰ ਮਨ ਦੇ ਵਿੱਚ ਰਿਪੀਟ ਹੋਵੇ ਉਹਨੂੰ ਚਿੰਤਾ ਕਹਿੰਦੇ। ਪਿਆਰਿਓ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਦੁਨੀਆਂ ਦੀ ਚਿੰਤਾ ਕਰਾਂਗੇ, ਇਹਨਾਂ ਚੀਜ਼ਾਂ ਦੀ ਚਿੰਤਾ ਕਰਾਂਗੇ, ਗਰੀਬ ਨਿਵਾਜ ਪਾਤਸ਼ਾਹ ਜੀ ਨੇ ਉਹ ਨਤੀਜਾ ਵੀ ਬਾਣੀ ਵਿੱਚ ਲਿਖਿਆ ਹੈ ਕਿ ਆਖਿਰਕਾਰ ਇਹਨਾਂ ਦੀ ਚਿੰਤਾ ਕਰਕੇ ਮਿਲਦਾ ਕੀ ਹੈ। ਭਗਤ ਤ੍ਰਿਲੋਚਨ ਜੀ ਦਾ ਸ਼ਬਦ ਸਾਡੇ ਸਾਹਮਣੇ ਹੈ। ਭਗਤ ਤ੍ਰਿਲੋਚਨ ਜੀ ਕਹਿੰਦੇ ਅੰਤ ਕਾਲ ਜੋ ਲਛਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ ਸਰਬ ਜੋਨ ਵਲ ਵਲ ਉਤਰੈ। ਉਹਨਾਂ ਨੇ ਤਿੰਨ ਚਾਰ ਉਦਾਹਰਨਾਂ ਦਿੱਤੀਆਂ ਨੇ। ਕਹਿੰਦੇ ਅੰਤ ਕਾਲ ਜੋ ਇਸਤਰੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ ਵੇਸਵਾ ਜੋਨ ਵਲ ਵਲ ਉਤਰੈ। ਫਿਰ ਉਹ ਤੀਸਰੀ ਦਿੰਦੇ ਨੇ, ਆਪਾਂ ਇਹਨਾਂ ਦੇ ਅਰਥ ਵਾਚਾਂਗੇ। ਕਹਿੰਦੇ ਅੰਤ ਕਾਲ ਜੋ ਲੜਕੇ ਸਿਮਰੈ
ऐसी चिंता मह जे मरे सुकर जोन वल वल उतरे। फिर कहते के अंत काल जो मंदर सिमरे ऐसी चिंता मह जे मरे प्रेत जोन वल वल उतरे। इत सिमरे ती चिंता ये शब्द जिहड़ा आ ਇਹ ਪ੍ਰਿਆਵਾਚੀ ਹੈ। ਸਿਮਰੈ ਦੇ ਅਰਥ ਵੀ ਉਹ ਨੇ ਕਿ ਵਾਰ ਵਾਰ ਮਨ ਦੇ ਵਿੱਚ ਜਿਹੜੀ ਚੀਜ਼ ਸਾਹਮਣੇ ਆਵੇ। ਚਿੰਤਾ ਦੇ ਅਰਥ ਇੱਥੇ ਇਹ ਨੇ ਕਿ ਵਾਰ ਵਾਰ ਚੀਜ਼ ਸਾਹਮਣੇ ਆਵੇ। ਭਗਤ ਤ੍ਰਿਲੋਚਨ ਜੀ ਕਹਿ ਰਹੇ ਨੇ ਹੁਣ ਬੰਦਿਆ ਤੂੰ ਵਾਰ ਵਾਰ ਲਕਸ਼ਮੀ ਬਾਰੇ ਆਪਣੀ ਜੇਬ ਵਿੱਚ ਪਈ ਹੋਈ ਮਾਇਆ ਬਾਰੇ ਸੋਚੀ ਜਾ। ਵਾਰ ਵਾਰ ਇੱਕੋ ਹੀ ਖਿਆਲ ਘੁੰਮਦਾ ਏ ਕਿ ਮੇਰੀ ਜੇਬ ਦੇ ਵਿੱਚ ਜੋ ਹੈ ਉਹ ਮੇਰੀ ਹੀ ਜੇਬ ਦੇ ਵਿੱਚ ਰਹੇ। ਕਹਿੰਦੇ ਪਿਆਰਿਆ ਆਖਿਰਕਾਰ ਇਹ ਚਿੰਤਾ ਤੈਨੂੰ ਸਰਪ ਦੀ ਜੋਨੀ ਵਿੱਚ ਲੈ ਕੇ ਚਲੇ ਜਾਏਗੀ। ਚਿੰਤਾ ਦਾ ਬੱਦਾ ਹੋਇਆ ਬੰਦਾ ਇਸ ਦੁਨੀਆਂ ਵਿੱਚ ਆਉਂਦਾ ਹੈ। ਜਿਸ ਦੀ ਚਿੰਤਾ ਕਰਾਂਗੇ ਨਾ ਪਿਆਰਿਓ, ਚਿੰਤਾ ਇੱਕ ਇਹੋ ਜਿਹੀ ਫਾਈ ਹੈ ਕਿ ਆਪਣੇ ਤੱਕ ਬੰਦੇ ਨੂੰ ਖਿੱਚ ਕੇ ਲੈ ਆਉਂਦੀ। ਭਗਤ ਤ੍ਰਿਲੋਚਨ ਜੀ ਕਹਿ ਰਹੇ ਨੇ ਇਸਤਰੀ ਦੀ ਚਿੰਤਾ ਕਰਨ ਵਾਲਿਆ, ਉਹਦੀ ਚਿਤਵਨੀ ਕਰਨ ਵਾਲਿਆ, ਕਾਮ ਵਿੱਚ ਗਲਤਾਨ ਹੋਏ ਹੋਣ ਵਾਲਿਆ, ਕਾਮ ਦੀ ਚਿੰਤਾ ਨੇ ਆਖਿਰਕਾਰ ਤੈਨੂੰ ਉੱਥੇ ਗਿਰਾ ਦੇਣਾ ਆ, ਉਸ ਜੋਨ ਵਿੱਚ ਗਿਰਾ ਦੇਣਾ ਆ ਜਿਸ ਦੇ ਵਿੱਚ ਕੇਵਲ ਪਾਪਾਂ ਤੋਂ ਸਿਵਾਏ ਹੋਰ ਕੁਝ ਨਹੀਂ ਹੋਣਾ। ਕਹਿੰਦੇ ਆਪਣੇ ਘਰ ਦੀ ਬੱਚਿਆਂ ਦੀ ਚਿੰਤਾ ਕਰਨ ਵਾਲਿਆ, ਇਹ ਵੀ ਚਿੰਤਾ ਨੇ ਤੈਨੂੰ ਤ੍ਰਿਗਤ ਜੋਨ ਜਿਹੜੀਆਂ ਨੇ ਇਹ ਸੁਕਰ ਦੀ ਜੋਨ ਦੇ ਵਿੱਚ ਲੈ ਜਾਣਾ ਹੈ। ਭਗਤ ਤ੍ਰਿਲੋਚਨ ਜੀ ਕਹਿੰਦੇ ਨੇ ਮੰਦਰ ਘਰਾਂ ਦੀ ਚਿੰਤਾ ਕਰਨ ਵਾਲਿਆ, ਆਖਿਰਕਾਰ ਚਿੰਤਾ ਬੰਦੇ ਦੀ ਇਤਨੀ ਪ੍ਰਬਲ ਹੋ ਜਾਂਦੀ ਆ ਕਿ ਮਰ ਕੇ ਵੀ ਉਹਨਾਂ ਘਰਾਂ ਨੂੰ ਛੱਡਣ ਦਾ ਕੋਈ ਖਿਆਲ ਨਹੀਂ। ਕਿਉਂਕਿ ਇਹਨਾਂ ਸਾਰੀਆਂ ਚੀਜ਼ਾਂ ਦਾ ਮੁੱਢ ਕੀ ਹੈ? ਬੰਦਾ ਸੋਚਦਾ ਮੇਰੇ ਕੋਲ ਸਦਾ ਚੀਜ਼ਾਂ ਰਹਿਣ, ਇਹ ਜਿਹੜੀ ਚੀਜ਼ ਹੈ ਕਦੇ ਇਹਦੇ ਵਿੱਚ ਕੋਈ ਚੇਂਜ ਨਾ ਆਵੇ, ਸਦਾ ਵਾਸਤੇ ਇਹ ਚੀਜ਼ਾਂ ਬਣੀਆਂ ਰਹਿਣ। ਚਿੰਤਾ ਨੂੰ ਜੋ ਅੱਜ ਮਹਾਰਾਜ ਜੀ ਨਿਰੂਪਣ ਕਰ ਰਹੇ ਆ ਉਹਨੂੰ ਥੋੜ੍ਹਾ ਵਾਚਣ ਦਾ ਸਮਝਣ ਦੀ ਕੋਸ਼ਿਸ਼ ਕਰੀਏ। ਭਗਤ ਤ੍ਰਿਲੋਚਨ ਜੀ ਕਹਿੰਦੇ ਨੇ, ਕਹਿੰਦੇ ਇਹ ਚਿੰਤਾਵਾਂ ਜਿਹੜੀਆਂ ਨੇ ਇਹ ਤੈਨੂੰ ਆਪਣੇ ਤੱਕ ਖਿੱਚਦੀਆਂ। ਚਿੰਤਾ ਜਿਹੜੀ ਹੈ ਇਹੋ ਜਿਹੀ ਡੋਰ ਹੈ, ਜਿਸ ਚੀਜ਼ ਦੀ ਬੰਦਾ ਚਿੰਤਾ ਕਰਦਾ ਉਹ ਚੀਜ਼ ਜਿਹੜੀ ਬੰਦੇ ਨੂੰ ਆਪਣੇ ਵੱਲ ਖਿੱਚ ਲੈਂਦੀ ਹੈ। ਚਿੰਤਾ ਕਿਹੜੀ ਚੀਜ਼ ਦੀ ਹੋ ਰਹੀ ਸੀ? ਬੱਚਿਆਂ ਦੀ। ਪਰਮਾਤਮਾ ਇਹੋ ਜਿਹੀ ਜੂਨ ਦੇ ਦਿੰਦਾ ਜਿੱਥੇ ਉਹਨਾਂ ਤੋਂ ਸਿਵਾਏ ਹੋਰ ਕੁਝ ਨਹੀਂ ਹੈ। ਚਿੰਤਾ ਕਿਹੜੀ ਗੱਲ ਦੀ ਹੈ? ਕਾਮ ਦੀ। ਪਰਮਾਤਮਾ ਇਹੋ ਜਿਹੀ ਜੂਨ ਬਖਸ਼ ਦਿੰਦਾ ਜਿਹਦੇ ਵਿੱਚ ਕਾਮ ਹੀ ਕਾਮ ਹੈ, ਕਾਮ ਤੋਂ ਸਿਵਾਏ ਹੋਰ ਕੁਝ ਹੈ ਹੀ। ਚਿੰਤਾ ਕਾਹਦੀ ਹੈ? ਘਰਾਂ ਦੀ। ਉਹ ਡੋਰ ਕਦੇ ਟੁੱਟਦੀ ਨਹੀਂ। ਪਰ ਭਗਤ ਤ੍ਰਿਲੋਚਨ ਜੀ ਕਹਿੰਦੇ ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਕਹਿੰਦੇ ਅੰਤ ਕਾਲ ਨਾਰਾਇਣ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ। ਕਹਿੰਦੇ ਇੱਕ ਚਿੰਤਾ ਉਹ ਹੈ ਜੋ ਗਲ ਦੀ ਫਾਈ ਬਣ ਜਾਂਦੀ ਹੈ, ਜਿਹੜੀ ਬੰਦੇ ਨੂੰ ਜੋਨੀਆਂ ਦੇ ਵਿੱਚ ਲੈ ਕੇ ਆਉਂਦੀ ਹੈ। ਭਗਤ ਤ੍ਰਿਲੋਚਨ ਜੀ ਨੂੰ ਪੁੱਛੀਏ ਇੱਕ ਹੋਰ ਚਿੰਤਾ ਵੀ ਹੈ, ਚਿੰਤਾ ਜਿਹੜੀ ਆ ਇਹ ਫਾਹੀ ਕਿਸ ਦੇ ਨਾਲ ਇਹ ਕੱਟੀ ਜਾਣੀ ਹੈ? ਭਗਤ ਤ੍ਰਿਲੋਚਨ ਜੀ ਕਹਿੰਦੇ ਪਿਆਰਿਆ ਤੂੰ ਰੱਬ ਦੀ ਚਿੰਤਾ ਕਰ, ਤੂੰ ਰੱਬ ਦਾ ਚਿੰਤਨ ਕਰ, ਰੱਬ ਦਾ ਸਿਮਰਨ ਕਰ। ਰੱਬ ਦਾ ਸਿਮਰਨ ਕਰਕੇ ਸਾਰੀਆਂ ਫਾਹੀਆਂ ਕੱਟੀਆਂ ਜਾਂਦੀਆਂ ਨੇ। ਭਗਤ ਤ੍ਰਿਲੋਚਨ ਜੀ ਕਹਿੰਦੇ ਅੰਤ ਕਾਲ ਨਾਰਾਇਣ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ। ਬਦਤ ਤ੍ਰਿਲੋਚਨ ਤੇ ਨਰ ਮੁਕਤਾ ਪੀਤੰਬਰ ਵਾਕੇ ਹਿਰਦੈ ਬਸੈ। ਕਹਿੰਦੇ ਤੂੰ ਚਿੰਤਾ ਨਾ ਕਰ, ਤੂੰ ਪਰਮੇਸ਼ਰ ਦਾ ਚਿੰਤਨ ਕਰ। ਮੈਨੂੰ ਪਤਾ ਸਾਧ ਸੰਗਤ ਜੀ ਗੱਲਾਂ ਕਹਿਣੀਆਂ ਬੜੀਆਂ ਸੌਖੀਆਂ ਨੇ ਸਟੇਜ ਤੋਂ, ਇਹ ਚਿੰਤਾ ਦੀ ਡੋਰ ਖਤਮ ਨਹੀਂ ਹੁੰਦੀ। ਪਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਨੇਕ ਤਰ੍ਹਾਂ ਦੀਆਂ ਉਦਾਹਰਨਾਂ ਦੇ ਕੇ ਇਸ ਬੰਦੇ ਨੂੰ ਸਮਝਾ ਰਹੇ ਨੇ, ਬੰਦਿਆ ਤੂੰ ਵੇਖ ਅਸੀਂ ਰੋਜ਼ ਪੜ੍ਹਦੇ ਹਾਂ ਰਹਿਰਾਸ ਸਾਹਿਬ ਜੀ ਦਾ ਪਾਠ। ਰਹਿਰਾਸ ਸਾਹਿਬ ਜੀ ਦਾ ਪਾਠ ਜਦੋਂ ਪੜ੍ਹਦੇ ਹਾਂ ਤੇ ਇੱਕ ਸ਼ਬਦ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਡੇ ਨਿਤਨੇਮ ਦੇ ਵਿੱਚ ਅੰਕਿਤ ਕੀਤਾ। ਮੈਂ ਕਹਿੰਦਾ ਜਦੋਂ ਬੰਦਾ ਆਪਣੇ ਕੰਮ ਕਾਰ ਤੋਂ ਘਰ ਆਉਂਦਾ ਹੈ, ਸ਼ਾਮਾਂ ਦਾ ਵੇਲਾ ਹੈ, ਇਹ ਨਿਤਨੇਮ ਵਿੱਚ ਸ਼ਾਇਦ ਗੁਰੂ ਸਾਹਿਬ ਜੀ ਨੇ ਤਾਂ ਅੰਕਿਤ ਕੀਤਾ, ਬੰਦਿਆ ਤੂੰ ਕੰਮ ਕਰ, ਉੱਦਮ ਕਰ, ਪਰ ਉਸ ਉੱਦਮ ਦੀ ਚਿੰਤਾ ਨਾ ਕਰ। ਉਹ ਸ਼ਬਦ ਦਾ ਪਾਠ ਆਪ ਜੀ ਰੋਜ਼ ਸਰਵਣ ਕਰਦੇ ਹੋ, ਆਪ ਜੀ ਰੋਜ਼ ਪੜ੍ਹਦੇ ਹੋ, ਕਾਹੇ ਰੇ ਮਨ ਚਿਤਵੈ ਉੱਦਮ। ਉੱਥੇ ਇਹ ਨਹੀਂ ਲਿਖਿਆ, ਅਸੀਂ ਕਹਿ ਦਿੰਦੇ ਜੀ ਇਹ ਗਿਆਨੀ ਜੀ ਜੰਗਲਾਂ ਵੱਲ ਜਾਣ ਦੀ ਕਥਾ ਕਰ ਰਹੇ। ਨਹੀਂ, ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ, ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਜੀ ਕਹਿੰਦੇ ਚਿਤਵੈ ਉੱਦਮ। ਉੱਥੇ ਅਰਥ ਜਾਂ ਉੱਥੇ ਮਹਾਰਾਜ ਨੇ ਸ਼ਬਦ ਇਹ ਨਹੀਂ ਵਰਤਿਆ ਕਿ ਕਰਨ,
ਮਹਾਰਾਜ ਨੇ ਆਖਿਆ ਉੱਦਮ ਕਰ, ਉੱਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਪੁੰਚ, ਧਿਆਏਂਦਿਆਂ ਤੂੰ ਪ੍ਰਭੂ ਮਿਲ। ਇਹ ਇਹ ਤਿੰਨ ਚੀਜ਼ਾਂ ਮਹਾਰਾਜ ਨੇ ਲਿਖੀਆਂ, ਉੱਦਮ ਕਰ, ਕਮਾਈ ਕਰ, ਪਰ ਇੱਕ ਕੰਮ ਕਰ, ਉਸ ਉੱਦਮ ਦਾ, ਉਸ ਕਮਾਈ ਦਾ ਸਿਮਰਨ ਅੰਦਰ ਕਰ। ਮੈਂ ਨਾ ਹੋਇਆ ਤੇ ਕੀ ਹੋਏਗਾ, ਮੈਂ ਨਾ ਹੋਇਆ ਤੇ ਕੀ ਬਣੇਗਾ, ਆ ਨਹੀਂ ਹੋਇਆ ਤੇ ਕੀ ਬਣੇਗਾ। ਸੱਚੇ ਪਾਤਸ਼ਾਹ ਜੀ ਮਹਾਰਾਜ ਰੋਜ਼ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਕਾਹੇ ਰੇ ਮਨ ਚਿੱਤ ਵਹਿ ਉੱਦਮ, ਜਾ ਆਹਰ ਹਰ ਜੀਓ ਪਰਿਆ, ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾਰਜ ਆਗੈ ਕਰ ਤਰਿਆ। ਕਹਿੰਦੇ ਇੱਕ ਵਾਰੀ ਸ਼ਿਵਾ ਜੀ ਮਰੱਠਾ ਜੀ ਜਿਹੜੇ ਹੋਏ ਨੇ, ਉਹਨਾਂ ਨੇ ਬਹੁਤ ਵੱਡਾ ਕਿਲਾ ਬਣਾ ਦਿੱਤਾ। ਕਿਲਾ ਬਣਾ ਕੇ ਆਪਣੇ ਗੁਰੂ ਸਮਰੱਥ ਰਾਮਦਾਸ ਨੂੰ ਉਸ ਕਿਲੇ ਵਿੱਚ ਲੈ ਗਏ। ਕਿਲੇ ਦੀ ਹਜੇ ਇਹ ਬਣਤਰ ਚੱਲਦੀ ਸੀ ਕੁਝ ਪਾਸਿਆਂ ਤੋਂ। ਜਦੋਂ ਚੱਲਦੇ ਗਏ ਨਾ, ਤੇ ਸ਼ਿਵਾ ਜੀ ਨੇ ਆਪਣੇ ਗੁਰੂ ਜੀ ਨੂੰ ਆਖਿਆ, ਕਹਿੰਦੇ ਵੇਖੋ ਗੁਰੂ ਜੀ, ਇਹੋ ਜਿਹਾ ਕਿਲਾ ਮੈਂ ਤਿਆਰ ਕਰ ਦਿੱਤਾ ਜਿਸ ਕਿਲੇ ਵੱਲ ਦੁਸ਼ਮਣ ਕਦੇ ਤੱਕ ਨਹੀਂ ਸਕਦਾ, ਜਿਸ ਕਿਲੇ ਵੱਲ ਦੇਖ ਕੇ ਦੁਸ਼ਮਣ ਜਿਹੜਾ ਪੈ ਭੀਤ ਹੋ ਜਾਏਗਾ। ਕਹਿੰਦੇ ਠੀਕ ਹੈ। ਚੱਲਦਿਆਂ ਚੱਲਦਿਆਂ ਉਹਨਾਂ ਨੇ ਇੱਕ ਹੋਰ ਗੱਲ ਆਖੀ, ਸ਼ਿਵਾ ਜੀ ਨੇ ਆਖਿਆ ਕਿ ਗੁਰੂ ਜੀ, ਇਹ ਜਿਹੜਾ ਕਿਲਾ ਹੈ ਨਾ, ਮੈਂ ਸੋਚਿਆ ਇੱਕ ਤਾਂ ਦੁਸ਼ਮਣਾਂ ਤੋਂ ਹਿਫਾਜ਼ਤ ਹੋ ਜਾਏਗੀ, ਤੇ ਦੂਸਰੀ ਗੱਲ ਇਸ ਕਿਲੇ ਦੇ ਨਾਲ ਗਰੀਬਾਂ ਦੀ ਰੋਜ਼ੀ ਰੋਟੀ ਚੱਲੇ। ਸਮਰੱਥ ਰਾਮਦਾਸ ਨੇ ਜਦੋਂ ਇਹ ਗੱਲ ਸੁਣੀ, ਇਹ ਸ਼ਿਵਾ ਜੀ ਦੇ ਗੁਰੂ ਸਨ, ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਆਪਣੇ ਆਪ ਨੂੰ ਰਿਜਕਦਾਤਾ ਸਮਝਣ ਲੱਗ ਗਿਆ। ਸ਼ਿਵਾ ਜੀ ਨੂੰ ਸੰਬੋਧਨ ਕਰਕੇ ਉਹਨਾਂ ਦੇ ਗੁਰੂ ਜੀ ਨੇ ਕਿਹਾ, ਕਹਿੰਦੇ ਇੱਕ ਪੱਥਰ ਲਿਆ, ਇਸ ਕਿਲੇ ਦੇ ਵਿੱਚ ਜਿਹੜੇ ਪੱਥਰ ਲੱਗ ਰਹੇ ਨੇ, ਇੱਟਾਂ ਲੱਗ ਰਹੀਆਂ, ਉਹ ਲੈ ਕੇ ਆ। ਉਸ ਇੱਟ ਨੂੰ ਭੰਨਿਆ, ਉਸ ਇੱਟ ਦੇ ਵਿੱਚ ਇੱਕ ਕੀੜਾ ਜਿਹੜਾ ਤੁਰਿਆ ਫਿਰਦਾ ਸੀ। ਸਮਰੱਥ ਰਾਮਦਾਸ ਜੀ ਨੇ ਹੱਥ ਦੇ ਉੱਤੇ ਕੀੜਾ ਲਿਆ, ਕਹਿੰਦੇ ਸ਼ਿਵਾ ਜੀ, ਗਰੀਬਾਂ ਨੂੰ ਤਾਂ ਤੂੰ ਰੋਟੀ ਦਿੰਦਾ, ਤੇ ਆ ਕੀੜੇ ਨੂੰ ਪੱਥਰ ਦੇ ਵਿੱਚ ਕੌਣ ਰੋਟੀ ਦੇਵੇ। ਕਾਹੇ ਰੇ ਮਨ ਚਿੱਤ ਵਹਿ ਉੱਦਮ, ਜਾਂ ਆਹਰ ਹਰ ਜੀ ਉਪਰੇ। ਚਿੱਤ ਵਹਿ ਉੱਦਮ ਦੇ ਅਰਥ ਇਹ ਵੀ ਨੇ ਕਿ ਬੰਦਾ ਸੋਚਦਾ ਕਿ ਮੈਂ ਆਪਣੇ ਘਰ ਦਾ ਰਿਜਕਦਾਤਾ ਹੈ। ਇਹੀ ਗੱਲ ਕਰਕੇ ਬੀਬੀ ਰਜਨੀ ਜੀ ਘਰੋਂ ਤੁਰ ਗਏ ਸੀ ਨਾ। ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਆਖੀ ਸੀ ਕਿ ਦਾਤਾ ਮੈਂ ਹੀ ਹਾਂ। ਛੋਟੀ ਜਿਹੀ ਰਜਨੀ ਨੇ ਸੱਤਾਂ ਭੈਣਾਂ ਦੇ ਵਿੱਚੋਂ ਛੋਟੀ, ਕਹਿੰਦੀ ਨਹੀਂ ਪਿਤਾ ਜੀ, ਦੇਣ ਵਾਲੇ ਤੁਸੀਂ ਨਹੀਂ, ਦੇਣ ਵਾਲੇ ਪਰਮਾਤਮਾ ਜੀ ਨੇ। ਬਸ ਇਹ ਗੱਲ, ਚਿਤਵੈ ਉੱਦਮ ਦੇ ਅਰਥ ਕੇਵਲ ਇਹ ਨਹੀਂ ਕਿ ਕੱਲ੍ਹ ਦੀ ਚਿੰਤਾ ਕਰਨੀ ਰੋਟੀ ਮਿਲੇਗੀ ਕਿ ਨਹੀਂ, ਚਿਤਵੈ ਉੱਦਮ ਦੇ ਅਰਥ ਇਹ ਵੀ ਨੇ ਕਿ ਆਪਣੇ ਘਰਦਿਆਂ ਨੂੰ ਰੋਕ ਮਾਰ ਕੇ ਇਹੀ ਗੱਲ ਆਖੀ ਜਾਣੀ ਕਿ ਮੇਰੇ ਕਰਕੇ ਤੁਸੀਂ ਜਿਉਂਦੇ ਹੋ, ਮੇਰੇ ਕਰਕੇ ਤੁਸੀਂ ਚੱਲਦੇ ਹੋ, ਮੇਰੇ ਕਰਕੇ ਤੁਸੀਂ ਖਾਂਦੇ ਹੋ, ਮੇਰੇ ਕਰਕੇ ਤੁਸੀਂ ਪਹਿਨਦੇ ਹੋ, ਮੈਂ ਨਾ ਹੋਵਾਂ ਤੇ ਤੁਹਾਡਾ ਕੁਝ ਨਹੀਂ ਰਹੇਗਾ। ਪਿਆਰਿਓ, ਇਹ ਚੀਜ਼ ਜਿਹੜੀ ਹੈ ਬੰਦੇ ਨੂੰ ਸਾੜ ਕੇ ਰੱਖ ਦਿੰਦੀ ਹੈ। ਅੱਜ ਵੀ ਸੱਚੇ ਪਾਤਸ਼ਾਹ ਜੀ ਇਹੀ ਕਹਿ ਰਹੇ ਨੇ, ਤੂੰ ਉੱਦਮ ਕਰ, ਪਰ ਇਸ ਕੀਤੇ ਹੋਏ ਉੱਦਮ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅੱਗੇ ਮੱਥਾ ਟੇਕਦੇ, ਮਹਾਰਾਜ ਆਪ ਜੀ ਨੇ ਉੱਦਮ ਕਰਾਇਆ ਹੈ, ਆਪ ਜੀ ਨੇ ਹਿੰਮਤ ਬਖਸ਼ੀ ਹੈ, ਆਪ ਜੀ ਨੇ ਸਰੀਰ ਬਖਸ਼ਿਆ ਹੈ, ਤਾਂ ਕਰਕੇ ਅਸੀਂ ਕਮਾ ਤੇ ਖਾ ਰਹੇ ਹਾਂ। ਕਾਹੇ ਰੇ ਮਨ ਚਿਤਵੈ ਉੱਦਮ, ਜਾਂ ਆਹਰ ਹਾਜੀ ਉਪਰਿਆ, ਸੈਲ ਪੱਥਰ ਮਹਿ ਜੰਤਿਓ ਪਾਏ, ਤਾਂ ਕਾ ਰਿਜਕ ਆਗੈ ਕਰ ਧਰਿਆ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਗੁਰਪ੍ਰਸਾਦ ਪਰਮ ਪਦ ਪਾਇਆ, ਸੁਕੇ ਕਾਠ ਠਹਿਰਿਆ। ਫਿਰ ਮਹਾਰਾਜ ਜੀ ਨੂੰ ਪੁੱਛੀਏ, ਮਹਾਰਾਜ ਉਦਾਹਰਨਾਂ ਦੇ ਕੇ ਸਾਨੂੰ ਸਮਝਾਓ। ਮਹਾਰਾਜ ਕਹਿੰਦੇ ਕਿ ਸੁਕੇ ਕਾਸ਼ਟ ਹਰਿਆ ਰਹਾਓ, ਜਨਨ ਪਿਤਾ ਲੋਕ ਸੁਤ ਬਨਤਾ, ਕੋਈ ਨਾ ਕਿਸ ਕੀ ਧਰਿਆ, ਸਿਰ ਸਿਰ ਜਿਗ ਸੰਭਾਹੇ ਠਾਕੁਰ ਕਾਹੇ ਮਨ ਭਉ ਕਰਿਆ। ਸਾਰਿਆਂ ਦਾ ਰਿਜ਼ਕ ਦਾਤਾ ਕੇਵਲ ਪਰਮਾਤਮਾ ਹੀ ਹੈ। ਮਹਾਰਾਜ ਜੀ ਉਦਾਹਰਨ ਦਿਓ, ਊਟੇ ਊਟ ਆਵੈ ਸਹਿ ਕੋਸਾ, ਤਿਸ ਪਾਛੈ ਬਚਰੇ ਸ਼ਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਬੰਦਿਆ ਇੱਕ ਕੰਮ, ਇੱਕ ਗੱਲ ਆਪਣੇ ਦਿਲ ਦੇ ਵਿੱਚ ਤੂੰ ਸਮਝ ਲੈ, ਕੂੰਜ ਜਿਹੜੀ ਆ ਆਪਣੇ ਆਂਡੇ ਦੇ ਕੇ ਕੋਹਾ ਦੂਰ ਹੁੰਦੀ ਹੈ, ਆਪਣੇ ਆਂਡਿਆਂ ਦਾ ਕੇਵਲ ਉਹਦੇ ਮਨ ਦੇ ਵਿੱਚ ਸਿਮਰਨ ਹੁੰਦਾ, ਕੇਵਲ ਯਾਦ ਹੁੰਦੀ ਹੈ, ਉਸ ਯਾਦ ਕਰਕੇ ਉਹ ਆਂਡੇ ਵਿੱਚ ਜਿਹੜੇ ਬੱਚੇ ਆ ਉਹ ਪਲ ਜਾਂਦੇ, ਉਹਨਾਂ ਦੀ ਪਰਵਰਿਸ਼ ਹੋ ਰਹੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਨੇ, ਤੂੰ ਚਿੰਤਾ ਛੱਡ ਕੇ ਪਰਮਾਤਮਾ ਦਾ ਚਿੰਤਨ ਕਰਿਆ ਕਰ, ਪਰਮੇਸ਼ਰ ਜੀ ਵੀ ਤੈਨੂੰ ਰੱਖਣਗੇ। ਕਾਹੇ ਰੇ ਮਨ ਚਿੱਤ ਵਹਿ ਉੱਦਮ, ਅੱਜ ਵੀ ਮਹਾਰਾਜ ਜੀ ਇਸੀ ਚਿੰਤਾ ਬਾਰੇ ਕਹਿ ਰਹੇ ਨੇ, ਤੂੰ ਰਿਜਕਦਾਤਾ ਨਹੀਂ ਹੈ। ਬੰਦਿਆ, ਤੂੰ ਪਰਮੇਸ਼ਰ ਜੀ ਨੂੰ ਰਿਜਕਦਾਤਾ ਜਾਣ,
ਪਰ ਆਖਿਰਕਾਰ ਇਹ ਕਰਤਾ ਪੁਣਾ ਬੰਦੇ ਵਿੱਚੋਂ ਜਾਂਦਾ ਨਹੀਂ, ਜਾਏਗਾ ਕਿਵੇਂ? ਪੁੱਛੀਏ ਮਹਾਰਾਜ ਸੱਚੇ ਪਾਤਸ਼ਾਹ, ਇਹ ਜਾਂਦੀ ਨਹੀਂ ਚੀਜ਼ ਅੰਦਰੋਂ? ਮਹਾਰਾਜ ਅਨੇਕਾਂ ਉਦਾਹਰਨਾਂ ਦਿੰਦੇ ਨੇ। ਮਾਤ ਗਰਭ ਮੈਂ ਆਪਣੇ ਸਿਮਰਨ ਦੇ, ਤੈ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਜਾ ਸੱਚੇ ਪਾਤਸ਼ਾਹ ਜੀ, ਮਹਾਰਾਜ ਕਹਿੰਦੇ ਨੇ ਕਿ ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ ਸੋ ਕਿਉਂ ਮਨਹੋ ਵਿਸਾਰੀਏ। ਮਨਹੋ ਕਿਉਂ ਵਿਸਾਰੀਏ ਏਵੜ ਦਾਤਾ, ਜੇ ਅਗਨ ਮਹਿ ਆਹਾਰ ਪਹੁੰਚਾਵੇ, ਉਸ ਨੂੰ ਕਿਹੋ ਪੋਹੇ ਨਾ ਸਕੀ, ਜਿਸ ਨੂੰ ਆਪਣੀ ਲਿਵਲਾਵੇ ਆਪਣੀ ਲਿਵੇ ਆਪੇ ਲਾਏ, ਗੁਰਮੁਖ ਸਦਾ ਸੰਭਾਲੀਏ, ਕਹਿ ਨਾਨਕ ਏਵੜ ਦਾਤਾ ਸੋ ਕਿਉਂ ਮਨਹੋ ਵਿਸਾਰੀਏ। ਮਾਤਾ ਦੇ ਗਰਭ ਦੇ ਵਿੱਚ ਜਿਹਨੇ ਤੇਰੀ ਰੱਖਿਆ ਕੀਤੀ, ਪੱਥਰ ਦੇ ਵਿੱਚ ਕੀੜਿਆਂ ਨੂੰ ਜਿਹੜਾ ਰਿਜਕ ਦੇ ਰਿਹਾ, ਉਹ ਬੰਦਿਆ ਕੂੰਜ ਦੇ ਬੱਚਿਆਂ ਦੀ ਪਰਵਰਿਸ਼ ਜਿਹੜਾ ਪਰਮਾਤਮਾ ਆਪ ਵਿੱਚ ਵਰਤ ਕੇ ਕਰਵਾ ਰਿਹਾ ਏ, ਕਿ ਤੇਰੀ ਪਰਵਰਿਸ਼ ਕੀ ਤੇਰੀ ਪਾਲਣਾ ਪਰਮਾਤਮਾ ਨਹੀਂ ਕਰਨਗੇ? ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਨਾ ਰਿਜਕ ਦਸਤ ਆਕਸੇ, ਹਮਾਰਾ ਏਕ ਆਸ ਵਸੇ, ਅਸਤ ਏਕ ਦਿਗਰ ਕੁਈ, ਏਕ ਤੂੰ ਏਕ ਤੂੰ। ਨਾ ਰਿਜਕ ਦਸਤ ਆਕਸੇ, ਕਿਸੇ ਦਾ ਰਿਜਕ ਕਿਸੇ ਦੇ ਹੱਥ ਵਿੱਚ ਨਹੀਂ ਹੈ। ਦਸਤ ਦੇ ਅਰਥ, ਵੈਸੇ ਇਹ ਫਾਰਸੀ ਦੇ ਵਿੱਚ ਦਸਤ ਸ਼ਬਦ ਬੋਲਿਆ ਜਾਂਦਾ ਹੈ, ਦਸਤ ਦੇ ਅਰਥ ਨੇ ਕਿ ਹੱਥ। ਨਾ ਰਿਜਕ ਦਸਤ ਆਕਸੇ, ਕਿਸੇ ਦੇ ਹੱਥ ਵਿੱਚ ਕਿਸੇ ਦੀ ਮੱਥੇ ਦੀ ਲਕੀਰ ਨਹੀਂ ਹੈ। ਹਮਾਰਾ ਏਕ ਆਸ ਵਸੇ, ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਇਸੇ ਕਰਕੇ ਜਿਹਦੇ ਹੱਥ ਦੇ ਵਿੱਚ ਸਾਰਿਆਂ ਦੀ ਰਿਜਕ ਹੈ, ਰੋਟੀ ਹੈ ਨਾ, ਮੈਂ ਤਾਂ ਉਹਦੇ ਉੱਤੇ ਆਸ ਟਿਕਾਈ ਹੈ, ਕਿਸੇ ਹੋਰ ਉੱਤੇ ਨਹੀਂ। ਅਸਤ ਏਕ, ਕੇਵਲ ਇੱਕ ਹੈ, ਦਿਗਰ ਕੋਈ, ਮਹਾਰਾਜ ਜੀ ਕਹਿੰਦੇ ਦੂਜਾ ਕੋਈ ਨਹੀਂ, ਏਕ ਤੂੰ ਏਕ ਤੂੰ। ਪਰੰਦੇ ਨਾ ਗਿਰਾਹ ਜਰ, ਕਹਿੰਦੇ ਜਿਹੜੇ ਪੰਛੀ ਹੁੰਦੇ ਨੇ ਉਹਨਾਂ ਦੇ ਕੋਲ ਕੋਈ ਬੈਂਕ ਅਕਾਊਂਟ ਜਾਂ ਖਾਤੇ ਨਹੀਂ ਖੁੱਲੇ ਹੁੰਦੇ। ਦਰਖਤ ਆਪ ਆਸ ਕਰ, ਉਹ ਦਰਖਤਾਂ ਦੇ ਉੱਤੇ ਪਾਣੀ ਪਾਣੀ ਪੀ ਕੇ, ਦਰਖਤਾਂ ਦੇ ਉੱਤੇ ਥੋੜ੍ਹੀ ਬਹੁਤੀ ਆਸ ਰੱਖ ਕੇ ਆਪਣੀ ਸਾਰੀ ਉਮਰ ਬਸਰ ਕਰਦੇ। ਦੇਹੰਦ ਸੋਈ, ਉਹ ਵੀ ਜਾਣਦੇ ਨੇ ਕਿ ਪਰਮੇਸ਼ਰ ਹੀ ਦੇ ਰਿਹਾ, ਏਕ ਤੂੰ ਏਕ ਤੂੰ। ਤੇ ਇਹਨਾਂ ਸ਼ਬਦਾਂ ਦੇ ਅਰਥ ਆਪਾਂ ਥੋੜ੍ਹਾ ਜਿਹਾ ਜੇ ਇਹਨਾਂ ਨੂੰ ਅਨਵੇਂ ਕਰ ਲਈਏ ਨਾ, ਸੰਪਰਦਾ ਦੇ ਵਿੱਚ ਅਨਵੇਂ ਕਰਨਾ ਸਿਖਾਇਆ ਜਾਂਦਾ ਹੈ ਕਿ ਇਸ ਨੂੰ ਆਪਾਂ ਇੱਧਰੋਂ ਲਾਸਟ ਅਖੀਰਲੀ ਪੰਕਤੀ ਤੋਂ ਸ਼ੁਰੂ ਕਰੀਏ। ਇਹ ਜਿਹੜੀ ਉੱਤੇ ਗੱਲ ਆਈ ਹੈ ਜੀ, ਸਮਝ ਕਿਵੇਂ ਆਵੇਗੀ? ਤੂੰ ਬੰਦਿਆ ਸਵੇਰੇ ਉੱਠ ਕੇ ਕਰਿਆ ਕਰ ਏਕ ਤੂੰ ਏਕ ਤੂੰ, ਫਿਰ ਤੈਨੂੰ ਪਤਾ ਲੱਗੇਗਾ ਕਿ ਦੇਹੰਦ ਸੋਈ। ਏਕ ਤੂੰ ਏਕ ਤੂੰ ਨਹੀਂ ਕਰੇਗਾ ਕਦੇ ਵੀ, ਤੇਰੇ ਮਨ ਦੇ ਵਿੱਚੋਂ ਦੁਨੀਆਂ ਦੀ ਚਿੰਤਾ ਦੂਰ ਨਹੀਂ ਹੋ ਸਕਦੀ। ਦੁਨੀਆਂ ਦੀ ਚਿੰਤਾ ਕੇਵਲ ਪਰਮਾਤਮਾ ਦਾ ਚਿੰਤਨ ਦੂਰ ਕਰ ਸਕਦਾ ਆ ਪਿਆਰਿਓ, ਇਹ ਨਾ ਹੋਰ ਕਿਸੇ ਉਦਮ ਨਾਲ ਹੋ ਸਕਿਆ ਹੈ, ਨਾ ਹੋ ਰਿਹਾ ਹੈ, ਨਾ ਕਦੇ ਹੋ ਸਕਦਾ ਆ। ਦੁਨੀਆਂ ਦੀ ਚਿੰਤਾ ਨੂੰ ਪਰਮਾਤਮਾ ਦਾ ਚਿੰਤਨ ਹੀ ਦੂਰ ਕਰ ਸਕਦਾ, ਹੋਰ ਕੁਝ ਨਹੀਂ, ਉਹਦੀ ਯਾਦ ਹੀ ਦੂਰ ਕਰ ਸਕਦੀ। ਇਹ ਕੁਲ ਚਿੰਤਾ ਰਾਖ ਅਨੰਤਾ, ਔਰਤ ਜੋ ਸਭ ਆਸਾ ਰੇ। ਭਗਤ ਨਾਮਦੇਵ ਜੀ ਦਾ ਸ਼ਬਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਮੇਰੇ ਵਰਗੇ ਨੇ ਪੁੱਛਿਆ, ਭਗਤ ਸਾਹਿਬ ਜੀ, ਇਹ ਕਿਸ ਤਰ੍ਹਾਂ ਅਵਸਥਾ ਜਿਹੜੀ ਆ ਪ੍ਰਾਪਤ ਹੁੰਦੀ ਹੈ? ਸਾਰੇ ਪਾਸੇ ਤੂੰ ਹੀ ਹੈ ਪਰਮਾਤਮਾ, ਸਾਰੇ ਪਾਸੇ ਤੂੰ ਹੀ ਹੈ। ਕਹਿੰਦੇ ਇਹ ਕੁਲ ਚਿੰਤਾ ਰਾਖ ਅਨੰਤਾ। ਭਗਤ ਨਾਮਦੇਵ ਜੀ ਨੇ ਆਖਿਆ ਕਿ ਚਿੰਤਾ ਜਿਹੜੀ ਹੈ ਕੇਵਲ ਪਰਮਾਤਮਾ ਦੀ ਰੱਖੀ, ਔਰਤ ਜੋ ਸਭ ਆਸਾ ਰੇ, ਇਹ ਹੈ ਰਸਤਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ ਵਾਲਾ। ਫਿਰ ਆਪਾਂ ਉੱਥੇ ਆਈ, ਨਾ ਰਿਜਕ ਦਸਤ ਆਕਸੇ, ਹਮਾਰਾ ਏਕ ਆਸ ਵਸੇ, ਅਸਤ ਏਕ ਦਿਗਰ ਕੋਈ, ਏਕ ਤੂੰ ਏਕ ਤੂੰ। ਇਸ ਸ਼ਬਦ ਦੀ ਅਖੀਰਲੀ ਪੰਕਤੀ ਤੋਂ ਫਿਰ ਆਪਾਂ ਉਤਾਂਹ ਵੱਲ ਨੂੰ ਜਾਈਏ। ਏਕ ਤੂੰ ਏਕ ਤੂੰ ਦਾ ਸਿਮਰਨ ਕਰਿਆ ਕਰ, ਫਿਰ ਤੈਨੂੰ ਪਤਾ ਲੱਗੇਗਾ ਅਸਤ ਏਕ ਕਿ ਉਹ ਇੱਕੋ ਹੀ ਹੈ, ਹੋਰ ਦੂਜਾ ਕੋਈ। ਪਰ ਇਹ ਖੇਡ ਜਿਹੜੀ ਹੈ ਏਕ ਤੂੰ ਦੇ ਜਾਪ ਤੋਂ ਸ਼ੁਰੂ ਹੁੰਦੀ ਹੈ। ਅੰਮ੍ਰਿਤ ਵੇਲੇ ਉੱਠ ਕੇ ਉਹਦੀ ਯਾਦ ਆਪਣੇ ਦਿਲ ਵਿੱਚ ਵਸਾ, ਉਹਨੂੰ ਕਹਿ ਕੇ ਏਕ ਤੂੰ ਏਕ ਤੂੰ। ਇੱਕ ਦਿਨ ਕਹਿੰਦਿਆਂ ਕਹਿੰਦਿਆਂ ਤੇਰੀ ਅਵਸਥਾ ਬਣ ਜਾਏਗੀ ਅਸਤ ਏਕ ਜਿਗਰ ਕੋਈ। ਮੈਂ ਕੱਲ ਵੀ ਪਰਸੋਂ ਵੀ ਜਦੋਂ ਵੀ ਆਪ ਜੀ ਨਾਲ ਸਾਂਝ ਪਾ ਰਿਹਾ ਵਿਚਾਰਾਂ ਦੀ, ਇੱਕ ਗੱਲ ਵਾਰ ਵਾਰ ਕਹਿ ਰਿਹਾ, ਜਪ ਦੇ ਵਿੱਚੋਂ ਹੀ ਸਿੱਖੀ ਪੈਦਾ ਹੁੰਦੀ ਹੈ। ਜਪ ਕੇਵਲ ਬਾਣੀ ਦਾ ਨਾਮ ਨਹੀਂ, ਜਪ ਸਿੱਖੀ ਦਾ ਮੁੱਢਲਾ ਸਿਧਾਂਤ ਹੈ। ਜਪ ਦੇ ਵਿੱਚੋਂ, ਮੈਂ ਕੱਲ ਪਰਸੋਂ ਵੀ ਦੀਵਾਨ ਵਿੱਚ ਇਹ ਬੇਨਤੀ ਆਪ ਜੀ ਦੇ ਅੱਗੇ ਕੀਤੀ ਸੀ, ਜਪ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਫੁੱਲਤ ਹੁੰਦੇ ਨੇ, ਜਪ ਦੇ ਵਿੱਚੋਂ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਅੰਮ੍ਰਿਤ ਜਿਹੜਾ ਤਿਆਰ ਹੁੰਦਾ ਆ,
ਜਪ ਦੇ ਵਿੱਚੋਂ ਹੀ ਨਿਤਨੇਮ, ਜਪ ਦੇ ਵਿੱਚੋਂ ਹੀ ਖਾਲਸਾ, ਜਪ ਦੇ ਵਿੱਚੋਂ ਕੜਾਹ ਪ੍ਰਸ਼ਾਦੀ ਦੇਗ, ਇੱਕ ਇੱਕ ਚੀਜ਼ ਗੁਰੂ ਨਾਨਕ ਦੇ ਘਰ ਦੇ ਵਿੱਚ ਜਪ ਨਾਲ ਜੁੜੀ ਹੋਈ ਹੈ। ਜਪ ਤੋਂ ਕਦੇ ਨਾ ਟੁੱਟਿਓ, ਜਪ ਤੋਂ ਜਿਸ ਦਿਨ ਤੁਸੀਂ ਟੁੱਟ ਜਾਓਗੇ ਉਸ ਦਿਨ ਪਿਆਰੇ ਚਿੰਤਾ ਜਿਹੜੀ ਹੈ ਇਹ ਬੰਦੇ ਨੂੰ ਚੂਰ ਚੂਰ ਕਰਕੇ ਰੱਖ ਦੇਗੀ। ਜਿਸ ਦਿਨ ਅਸੀਂ ਜਪ ਤੋਂ ਟੁੱਟ ਜਾਵਾਂਗੇ ਉਸੇ ਦਿਨ ਦੁਨੀਆਂ ਦੇ ਝੋਰੇ, ਇਹ ਡਿਪਰੈਸ਼ਨ, ਸਟ੍ਰੈਸ, ਐਂਗਜ਼ਾਇਟੀ, ਇਹ ਜਿਹੜੀਆਂ ਟੈਨਸ਼ਨਾਂ ਖਾ ਰਹੀਆਂ ਬਸ ਇਸੇ ਗੱਲ ਕਰਕੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਪ ਸਾਡੀ ਜ਼ਿੰਦਗੀ 'ਚੋਂ ਅਲੋਪ ਹੁੰਦਾ ਜਾ ਰਿਹਾ। ਧੰਨ ਨੇ ਉਹ ਗੁਰਮੁਖ ਪਿਆਰੇ ਜੋ ਅੰਮ੍ਰਿਤ ਵੇਲੇ ਉੱਠ ਕੇ ਕਹਿੰਦੇ ਨੇ ਏਕ ਤੁਈ ਏਕ ਤੁਈ। ਸਿਮਰਨ ਕਰਨ ਦਾ ਵੀ ਉਹ ਤਰੀਕਾ, ਅਸੀਂ ਕਹਿੰਦੇ ਹਾਂ ਜੀ ਨਾਮ ਦੀਆਂ ਚੁਕਤੀਆਂ। ਗਿਆਨੀ ਸੁਰਜੀਤ ਸਿੰਘ ਜੀ ਸੋਧੀ ਜੀ, ਜਿਨ੍ਹਾਂ ਨੇ ਇੱਥੇ ਬੱਚਿਆਂ ਨੂੰ ਪੜ੍ਹਾਇਆ ਕਾਫੀ ਚਿਰ, ਦਾਸਤਾ ਉਹਨਾਂ ਨਾਲ ਬਹੁਤ ਪ੍ਰੇਮ, ਸੋਧੀ ਜੀ ਨੇ ਮੈਨੂੰ ਆਖਿਆ ਕਹਿੰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਾਂ ਸਾਰੇ ਨਾਮ ਦੀਆਂ ਗੱਲਾਂ ਕਰ ਰਹੇ, ਜੁਗਤੀਆਂ ਇੱਕ ਇੱਕ ਅੰਗ ਦੇ ਵਿੱਚ ਕਈ ਨੇ ਪਰ ਉਹਨਾਂ ਜੁਗਤੀਆਂ ਨੂੰ ਪਹਿਚਾਨਣਾ ਪੈਂਦਾ। ਏਕ ਤੁਈ ਜਦੋਂ ਤੂੰ ਅੰਮ੍ਰਿਤ ਵੇਲੇ ਬੈਠ ਕੇ ਵਾਹਿਗੁਰੂ ਜਪਦਾ ਹੈ, ਤੂੰ ਇਹ ਨਾ ਸਮਝ ਕਿ ਇਹ ਅੱਖਰ ਨੇ, ਤੂੰ ਇਹ ਸਮਝ ਕਿ ਇਹ ਪਰਮਾਤਮਾ ਜੀ ਮੇਰੀ ਰਸਾਂ ਤੇ ਬੈਠ ਰਹੇ ਨੇ। ਵਾਹਿਗੁਰੂ ਸ਼ਬਦ ਕਹਿੰਦਿਆਂ ਪਰਮਾਤਮਾ ਨੂੰ ਕਹਿ ਪਰਮਾਤਮਾ ਤੇਰੇ ਤੋਂ ਬਿਨਾਂ ਕੋਈ ਨਹੀਂ, ਤੂੰ ਹੀ ਹੈ ਤੂੰ ਹੀ ਹੈ। ਅੰਦਰੋਂ ਇਹ ਧੁਨ ਜਾ ਕੇ ਮੁੱਖ ਦੇ ਨਾਲ ਗੁਰਮੰਤਰ ਜਪਣਾ, ਅੰਦਰੋਂ ਭਾਵਨਾ ਬਣਾਉਣੀ ਜੋ ਮੈਂ ਗੁਰਮੰਤਰ ਕਹਿ ਰਿਹਾ ਇਹਦੇ ਤੋਂ ਬਿਨਾਂ ਨਾ ਕੁਛ ਕਦੇ ਹੋਇਆ, ਨਾ ਕੁਛ ਹੈ, ਨਾ ਕੁਛ ਹੋਏਗਾ। ਇਸੇ ਕਰਕੇ ਪਿਆਰਿਓ ਪੁਰਾਤਨ ਜਿਹੜੇ ਸਾਧੂ ਮਹਾਂਪੁਰਸ਼ ਉਹ ਇਹ ਕਹਿੰਦੇ ਹੁੰਦੇ ਸੀ ਤ੍ਰੈ ਕਾਲ ਅਬਾਧਿਤਮ ਸਾ ਸਤਿਅਮ, ਜਿਹੜਾ ਤਿੰਨਾਂ ਕਾਲਾਂ ਵਿੱਚ ਨਾਸ਼ ਨਹੀਂ ਹੁੰਦਾ ਉਹੀ ਪਰਮਾਤਮਾ ਹੈ। ਬਸ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਤੂੰ ਜਪ ਕਰਦਾ ਹੈ ਨਾ, ਤੇ ਮੈਂ ਬੇਨਤੀ ਕਰਾਂ, ਜਪ ਦੇ ਵਿੱਚ ਤਿੰਨ ਸਵਾਲ ਨੇ। ਜਪਜੀ ਸਾਹਿਬ ਦੀ ਬਾਣੀ 'ਚ ਵਿਦਵਾਨਾਂ ਨੇ ਆਪਣੀ ਖੋਜ ਮੁਤਾਬਕ ਕਿਸੇ ਨੇ ਸੱਤ ਆਖੇ, ਕਿਸੇ ਨੇ ਕੁਝ ਆਖਿਆ, ਪਰ ਤਿੰਨ ਮੁੱਖ ਸਵਾਲ ਨੇ। ਪਹਿਲਾ ਸਵਾਲ ਹੈ ਕਿ ਜਪਣਾ ਕੀ ਹੈ, ਦੂਸਰਾ ਸਵਾਲ ਹੈ ਕਿ ਜਪਣਾ ਕਦੋਂ ਹੈ, ਤੀਸਰਾ ਸਵਾਲ ਹੈ ਕਿ ਜਪਣਾ ਕਿਵੇਂ ਹੈ। ਪਹਿਲਾ ਸਵਾਲ ਇਹ ਹੈ ਕਿ ਜਪਣਾ ਕੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਇਸ ਸਵਾਲ ਦਾ ਜਵਾਬ ਦਿੰਦੇ ਨੇ, ਆਦਿ ਸੱਚ ਜੁਗਾ ਦੇ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਹੜਾ ਪਹਿਲਾਂ ਵੀ ਸੀ ਹੁਣ ਵੀ ਹੈ ਸਦਾ ਵਾਸਤੇ ਰਹੇਗਾ, ਬਸ ਉਹਦਾ ਜਪ ਕਰਨਾ। ਕਦੋਂ ਕਰਨਾ ਹੈ? ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛਿਆ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਆਖਿਆ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਮਹਾਰਾਜ ਜੀ ਕਹਿੰਦੇ ਅੰਮ੍ਰਿਤ ਵੇਲੇ ਜਦੋਂ ਉੱਠ ਕੇ ਗੁਰਮੰਤਰ ਜਪਣਾ ਹੈ ਬਸ ਇਹ ਭਾਵਨਾ ਬਣਾਉਣੀ ਹੈ, ਸਭ ਕੁਛ ਨਾਸ ਹੋ ਜਾਏਗਾ। ਜਿਸ ਰਸਨਾ ਨਾਲ ਮੈਂ ਜਪ ਰਿਹਾ ਇਹ ਰਸਨਾ ਵੀ ਮਿੱਟੀ ਹੋ ਜਾਣੀ ਆ, ਜਿਹੜਾ ਸਰੀਰ ਚੌਂਕੜਾ ਮਾਰ ਕੇ ਬੈਠਾ ਆ ਸਰੀਰ ਵੀ ਮਿੱਟੀ ਹੋ ਜਾਣਾ ਆ, ਆ ਮਨ ਜਿਹੜਾ ਭਟਕਦਾ ਫਿਰਦਾ ਆ ਇਹਦੀਆਂ ਭਟਕਣਾਂ ਜਿਹੜੀਆਂ ਨੇ, ਇਹਦੀਆਂ ਚਿਤਕਣੀਆਂ ਜਿਹੜੀਆਂ ਨੇ, ਇਹ ਵੀ ਕਦੇ ਥਿਰ ਨਹੀਂ ਰਹਿੰਦੀਆਂ। ਪਰ ਜਿਹੜਾ ਵਾਹਿਗੁਰੂ ਮੰਤਰ ਮੈਂ ਜਪ ਰਿਹਾ, ਜਿਹੜਾ ਨਾਮ ਮੇਰੀ ਰਸਨਾ 'ਤੇ ਟਿਕਿਆ ਹੋਇਆ, ਇਹ ਕਦੇ ਨਾਸ ਨਹੀਂ ਹੁੰਦਾ। ਇਹ ਉਹਦਾ ਨਾਮ ਹੈ ਜੋ ਕਦੇ ਨਾਸ ਨਹੀਂ ਹੁੰਦਾ, ਉਹ ਮੇਰੇ ਤੋਂ ਦੂਰ ਨਹੀਂ। ਜਪ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਦੋਂ ਜਪਣਾ ਹੈ? ਅੰਮ੍ਰਿਤ ਵੇਲੇ ਉੱਠ ਕੇ ਕਿਸ ਤਰ੍ਹਾਂ ਜਪਣਾ ਹੈ? ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਇੱਕ ਦੂ ਜੀ ਭਾਉ ਲੱਖ ਹੋ ਲੱਖ ਹੋ ਵਹਿ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ, ਏਤ ਰਾਹੇ ਪਤ ਪਵੜੀਆ ਚੜੀਐ ਹੋਏ ਇੱਕੀਸ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਚਿੰਤਾ ਮੁਕਤ ਜੀਵਨ ਦਾ ਰਹੱਸ ਇਹ ਹੈ ਪਿਆਰਿਓ, ਦੁਨੀਆਂ ਦੀ ਚਿੰਤਾ ਛੱਡ ਕੇ ਦੁਨੀਆਂ ਨੂੰ ਸਾਜਣ ਵਾਲੇ ਦਾ ਚਿੰਤਨ ਕਰੋ, ਹੋਰ ਕੋਈ ਰਸਤਾ ਨਹੀਂ ਚਿੰਤਾ ਤੋਂ ਮੁਕਤ ਹੋਣ ਦਾ। ਮੈਂ ਤੁਹਾਨੂੰ ਆਖਾਂ ਇਹ ਰਸਤਾ ਆਹ ਚੀਜ਼ਾਂ ਨਹੀਂ ਪਿਆਰਿਓ, ਚਿੰਤਾ ਤੋਂ ਮੁਕਤ ਹੋਣ ਦਾ ਰਸਤਾ ਕੇਵਲ ਪ੍ਰਭੂ ਪਰਮੇਸ਼ਰ ਦਾ ਸਿਮਰਨ ਹੈ, ਇਸ ਤੋਂ ਬਿਨਾਂ ਕਦੇ ਛੁਟਕਾਰਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਤੋਂ। ਪਰਮੇਸ਼ਰ ਦਾ ਨਾਮ ਹੈ ਤੇ ਇਹਨੂੰ ਜਪਣਾ ਕਿਵੇਂ? ਇੱਕ ਦੂਜੀ ਭਾਉ ਲੱਖ ਹੋਏ ਲੱਖ ਹੋਵੇ ਲੱਖ ਵੀਸ, ਬੈਠੇ ਬੈਠਿਆਂ ਇਹ ਅਰਦਾਸ ਕਰਨੀ ਸੱਚੇ ਪਾਤਸ਼ਾਹ ਮੇਰਾ ਇੱਕ ਇੱਕ ਰੋਮ ਜਿਹੜਾ ਅਜੀਬ ਬਣ ਕੇ ਤੇਰਾ ਨਾਮ ਜਪੇ। ਪਰ ਇਹਦੀ ਸ਼ੁਰੂਆਤ ਅਸੀਂ ਕਹਿੰਦੇ ਹਾਂ ਜੀ ਇਹ ਭਾਵਨਾ ਕਿਵੇਂ ਬਣੇਗੀ? ਆਹ ਜਿਹੜੀ ਇੱਕ ਜੀਵ ਪਰਮਾਤਮਾ ਨੇ ਦਿੱਤੀ ਹੈ ਨਾ, ਇੱਕ ਮਹਾਂਪੁਰਸ਼ਾਂ ਦੀ ਮੈਂ ਸੰਗਤ ਕਰਦਾ ਹੁੰਦਾ ਸੀ, ਉਹ ਕਹਿੰਦੇ ਬਸ ਮਾਸ ਦਾ ਟੁਕੜਾ ਇੰਨਾ ਕੁ ਪਰਮੇਸ਼ਰ ਨੂੰ ਦੇ ਦਿਓ, ਪਰਮੇਸ਼ਰ ਰੱਬ ਦੇ ਆਪਣਾ ਦਰਵਾਜ਼ੇ ਦਰਗਾਹ ਦੇ ਖੋਲ੍ਹ ਦਿੰਦਾ। ਕਹਿੰਦਾ ਬਸ ਆਹ ਜਿਹੜਾ ਟੁਕੜਾ ਹੈ ਨਾ ਇਹ ਪਹਿਲਾਂ ਇਹ ਰੱਬ ਨੂੰ ਦੇ। ਮੈਂ ਕਿਹਾ ਜੀ ਮਾਸ ਦਾ ਟੁਕੜਾ ਸਮਝ ਲਿਆ? ਕਹਿੰਦੇ ਆਹ ਜਿਹੜੀ ਜ਼ੁਬਾਨ ਹੈ ਨਾ ਇਹ ਜ਼ੁਬਾਨ ਪਰਮਾਤਮਾ ਨੂੰ ਦੇ ਦੇ ਪਹਿਲਾਂ।
ਸਭ ਤੋਂ ਪਹਿਲਾਂ ਤਾਂ ਇਹੀ ਵਸ ਵਿੱਚ ਨਹੀਂ ਆਉਂਦੀ, ਇਹੀ ਤੂੰ ਰੱਬ ਨੂੰ ਦੇ ਅੰਮ੍ਰਿਤ ਵੇਲੇ ਉੱਠ ਕੇ। ਮੈਂ ਕਿਹਾ ਕਿਸ ਤਰ੍ਹਾਂ? ਕਹਿੰਦੇ ਜਦੋਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪਦਾ ਏ, ਘੰਟਾ ਦੋ ਘੰਟੇ ਬੈਠ ਉਹਦੀ ਯਾਦ ਵਿੱਚ, ਪਹਿਲਾਂ ਇਹ ਜ਼ੁਬਾਨ ਪਰਮਾਤਮਾ ਨੂੰ ਦੇ ਦੇ। ਜਪਦਿਆਂ ਜਪਦਿਆਂ ਜ਼ੁਬਾਨ ਦੇ ਨਾਲ ਇਹ ਈਮਾਨ ਬਣ ਜਾਂਦਾ ਹੈ। ਰੋਟੀ ਜਿਹੜੀ ਆ ਮੁੱਖ 'ਤੇ ਰੱਖਿਆ, ਅੱਖ ਕਰਨ ਨੂੰ ਚਿੱਤ ਚਿੱਤ ਕੇ ਜਦੋਂ ਬੰਦਾ ਅੰਦਰ ਆਪਣੇ ਲੰਘਾ ਦਿੰਦਾ ਏ ਪਿਆਰਿਓ, ਇੱਕ ਇੱਕ ਰੋਮ ਦੇ ਵਿੱਚ, ਇੱਕ ਇੱਕ ਨਸ ਦੇ ਵਿੱਚ ਉਹ ਜਿਹੜੀ ਆ ਤਾਕਤ ਬਣ ਕੇ, ਖੂਨ ਬਣ ਕੇ ਅਤੇ ਇਸ ਸਰੀਰ ਦੇ ਵਿੱਚ ਫੈਲ ਜਾਂਦੀ ਹੈ। ਪਰਮਾਤਮਾ ਦਾ ਨਾਮ ਵੀ ਇਹੋ ਜਿਹਾ ਹੈ ਨਾ, ਜਿੱਥੇ ਆ ਜਾਂਦਾ ਨਾ ਸੱਚੀ ਗੱਲ, ਉੱਥੇ ਚਿੰਤਾ ਖਤਮ ਹੋ ਜਾਂਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸ਼ਬਦ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਸਰੀਰ ਭੱਠੀ ਹੈ, ਮਨ ਜਿਹੜਾ ਉਹ ਲੋਹੇ ਵਾਂਗ ਇਸ ਦੇ ਵਿੱਚ ਭੱਖਦਾ ਪਿਆ ਹੈ। ਅੱਗਾਂ ਪੰਜ ਲੱਗੀਆਂ ਪਈਆਂ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ, ਅਤੇ ਕਹਿੰਦੇ ਚਿੰਤਾ ਕੀ ਕਰਦੀ ਹੈ? ਚਿੰਤਾ ਇੱਕ ਸੰਨੀ ਬਣ ਕੇ ਨਾ, ਸੰਨੀ ਉਹ ਚੀਜ਼ ਹੁੰਦੀ ਹੈ ਜਿਹਦੇ ਨਾਲ ਲੋਹਾ ਜਿਹੜਾ ਪਲਟਾਇਆ ਜਾਂਦਾ। ਚਿੰਤਾ ਕੀ ਕਰਦੀ ਹੈ? ਬਿਲਕੁਲ ਇਸ ਬੰਦੇ ਨੂੰ ਸਾੜ ਕੇ ਸਵਾਹ ਕਰਦੀ ਹੈ। ਕਿਉਂਕਿ ਇੱਕ ਚੀਜ਼ ਜ਼ਰੂਰ ਦੇਖਿਓ, ਚਿੰਤਾ ਕੀ ਕਰੇਗੀ? ਚਿੰਤਾ ਦੀ ਨਿਸ਼ਾਨੀ ਇਹ ਹੈ, ਜੋ ਤੇਰੇ ਅੰਦਰ ਡਰ ਬੈਠਾ ਆ ਉਸ ਡਰ ਨੂੰ ਕੱਢ ਕੇ ਵਾਰ ਵਾਰ ਸਾਹਮਣੇ ਲੈ ਕੇ ਆਉਂਦੀ ਚਿੰਤਾ। ਬੰਦਾ ਸੁੱਤਾ ਵੀ ਹੋਵੇ ਨਾ ਰਾਤ ਨੂੰ, ਚਿੰਤਾ ਕੀ ਕਰਦੀ ਹੈ? ਉਹ ਇਹੋ ਜਿਹੀ ਚੀਜ਼ ਹੈ, ਉਹ ਵੇਖਦੀ ਹੈ ਵੀ ਇਹ ਇਹਦੇ ਵਿੱਚ ਜਿਹੜੀਆਂ ਘਾਟ ਨੇ ਇਹ ਉਹਨੂੰ ਮੈਂ ਸਾਹਮਣੇ ਲੈ ਕੇ ਆ। ਜਿਹੜੀ ਚੀਜ਼ ਬਾਰੇ ਅਸੀਂ ਡਰਦੇ ਰਹਿੰਦੇ ਹਾਂ ਪਰ ਬੋਲਦੇ ਨਹੀਂ ਕਿਸੇ ਦੇ ਨਾਲ, ਉਹਨੂੰ ਢੱਕਣ ਦੀ ਕੋਸ਼ਿਸ਼ ਕਰਦੇ ਹਾਂ, ਉਹਨੂੰ ਗੱਲਾਂ ਦੇ ਨਾਲ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਚਿੰਤਾ ਕੀ ਕਰਦੀ? ਉਹ ਚੀਜ਼ ਨੂੰ ਚੁੱਕ ਕੇ ਵਾਰ ਵਾਰ ਸਾਹਮਣੇ ਲੈ ਕੇ ਆਉਂਦੀ। ਘਾਟ ਨੂੰ ਵੀ ਉਹ ਸਾਹਮਣੇ ਲੈ ਕੇ ਆਏਗੀ। ਅਤੇ ਮੈਂ ਬੇਨਤੀ ਕਰਾਂ, ਜਦੋਂ ਘਾਟ ਕੋਈ ਰਹਿ ਨਹੀਂ ਗਈ ਪਰਮੇਸ਼ਰ ਦਾ ਨਾਮ, ਇਹੀ ਚਿੰਤਾ ਜਿਹੜਾ ਵਾਰ ਵਾਰ ਚਿੰਤਨ ਬਣ ਜਾਂਦਾ, ਸਿਮਰਨ ਬਣ ਜਾਂਦਾ, ਯਾਦ ਬਣ ਜਾਂਦੀ ਹੈ। ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ, ਚਿੰਤਾ ਜਿਹੜੀ ਆ ਨਾ, ਅੰਤਰ ਚਿੰਤਾ ਨੀਂਦ ਨਾ ਸੋਵੇ, ਅਸੀਂ ਪੜ੍ਹਦੇ ਹਾਂ ਸਾਰੇ, ਜਾਂ ਠੇਠ ਪੰਜਾਬੀ 'ਚ ਅਸੀਂ ਕਹਿੰਦੇ ਚਿੰਤਾ ਚਿਖਾ ਸਮਾਨ। ਮੈਂ ਬੇਨਤੀ ਕਰਾਂ, ਚਿਖਾ ਦੇ ਉੱਤੇ ਤਾਂ ਇੱਕ ਵਾਰੀ ਬੰਦਾ ਸੜਦਾ ਏ, ਸਵਾਹ ਹੋ ਜਾਂਦਾ, ਰਾਖ ਹੋ ਜਾਂਦਾ ਆ, ਪਰ ਚਿੰਤਾ ਦੀ ਚਿਖਾ ਜਿਹੜੀ ਆ ਰੋਜ਼ ਬਲਦੀ ਆ ਬੰਦੇ ਦੇ ਅੰਦਰ, ਉਹ ਨਾਸ ਨਹੀਂ ਹੁੰਦੀ। ਬੰਦਾ ਜਿਹੜਾ ਵਾਰ ਵਾਰ ਉਹਨੂੰ ਪ੍ਰਤਾਪ ਤਾਂ ਕਿ ਜਿਵੇਂ ਇੱਕ ਲੋਹੇ ਦਾ ਟੁਕੜਾ ਹੈ, ਉਹਨੂੰ ਚੁੱਕ ਚੁੱਕ ਕੇ ਸੰਨੀ ਜਿਹੜੀ ਆ ਬਦਲ ਰਹੀ ਆ, ਪਾਸੇ ਪਲਟਾ ਰਹੀ ਆ, ਇਸੇ ਤਰ੍ਹਾਂ ਚਿੰਤਾ ਜਿਹੜੀ ਆ ਬੰਦੇ ਨੂੰ ਸਾੜੀ ਜਾ ਰਹੀ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ, ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉੱਪਰ, ਮਨ ਜਲਿਆ ਸੰਨੀ ਚਿੰਤ ਪਈ, ਭਇਆ ਮਨੂਰ ਕੰਚਨ ਫਿਰ ਹੋਵੇ, ਜੇ ਗੁਰ ਮਿਲੇ ਤਨੇਹਾ। ਜਿਹੜਾ ਮਨ ਤੇਰਾ ਸੜ ਕੇ ਮਨੂਰ ਹੋ ਗਿਆ, ਕਿਸੇ ਕਾਂ ਜੋਗਾ ਨਹੀਂ ਰਿਹਾ, ਕਹਿੰਦੇ ਇਹਦਾ ਵੀ ਇਲਾਜ ਹੈਗਾ ਹੈ ਜੇ ਕਿਤੇ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਆ ਜਾਏ। ਗੁਰੂ ਕੀ ਕਰਦਾ ਹੈ? ਏਕ ਨਾਮ ਅੰਮ੍ਰਿਤ ਹੋਏ ਦੇਵੈ, ਤਉ ਨਾਨਕ ਤ੍ਰਿਸ਼ਟ ਸਦੇਹਾ। ਜਦੋਂ ਗੁਰੂ ਨਾਨਕ ਅੰਮ੍ਰਿਤ ਰੂਪੀ ਨਾਮ ਦਾ ਜਲ ਤੇਰੇ ਅੰਦਰ ਤਰੰਪਦਾ ਹੈ ਨਾ, ਅਤੇ ਪਿਆਰੇ ਉਸ ਵੇਲੇ ਇਹ ਚਿੰਤਾ, ਇਹ ਝੋਲੇ ਸਭ ਖਤਮ ਹੋ ਜਾਂਦੇ। ਚਿੰਤਾ ਤਾਂ ਹੀ ਖਤਮ ਹੋਣੀ ਹੈ ਜੇ ਚਿੰਤਨ ਅੰਦਰ ਸ਼ੁਰੂ ਹੋਏ। ਇਸ ਪਾਣੀ 'ਤੇ ਜਿੰਤੂ ਕਰਿਆ, ਮਾਟੀ ਕੇ ਕਾਲੇ ਦਿਹੋਰਾ ਕਰਿਆ, ਉਕਤ ਜੋਤ ਲੈ ਸੁੱਤ ਪ੍ਰੀਖਿਆ, ਗਰਭ ਅਗਰ ਮਹਿ ਜਿੰਤੂ ਰੱਖਿਆ, ਰਾਖਣ ਹਾਰ ਸਮਾਰ ਜਨਾ, ਸਗਲੇ ਛੋੜ ਵਿਚਾਰ ਬਣਾ। ਮਹਾਰਾਜ ਕਹਿੰਦੇ ਉਸ ਪਰਮਾਤਮਾ ਨੂੰ ਯਾਦ ਰੱਖ। ਮਹਾਰਾਜ ਕਹਿੰਦੇ, ਨਹਿ ਚਿੰਤਾ ਮਾਤ ਪਿਤ ਭਰਾਤ ਹੈ, ਚਿੰਤਾ ਨਾ ਕਰ ਮਾਤਾ ਪਿਤਾ ਭਰਾਵਾਂ ਭੈਣਾਂ ਦੀ। ਨਹਿ ਚਿੰਤਾ ਕਛ ਲੋਕ ਕਹਿ, ਇਹ ਕੱਠਾ ਨਹੀਂ ਪੜ੍ਹਨਾ, ਲੋਕ ਹੈ, ਲੋਕ ਕਹਿ। ਦੁਨੀਆਂ ਦੀ ਚਿੰਤਾ ਜਿਹੜੀ ਹੈ ਇਹੀ ਬਹੁਤ ਹੈ ਬੰਦੇ ਨੂੰ, ਜਿਹਨੂੰ ਲੋਕ ਲਾਜ ਕਹਿੰਦੇ, ਦੁਨੀਆਂ ਕੀ ਕਹੇਗੀ, ਇਹੀ ਬੰਦੇ ਨੂੰ ਖਾਈ ਜਾ ਰਹੀ ਹੈ। ਕਈ ਵਾਰੀ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਚੰਗਾ ਕੰਮ ਵੀ ਤਾਂ ਨਹੀਂ ਕਰਦਾ ਕਿ ਦੁਨੀਆਂ ਦੇ ਲੋਕ ਕੀ ਕਹਿਣਗੇ। ਇਹੋ ਜੀ ਇਹ ਲੋਕ ਲਾਜ ਭੈੜੀ ਬਿਮਾਰੀ ਹੈ। ਮੈਂ ਬੇਨਤੀ ਕਰਾਂ, ਲੋਕ ਲਾਜ ਦੇ ਨਾਲ ਕਦੇ ਪਰਮਾਤਮਾ ਦੇ ਰਸਤੇ ਉੱਤੇ ਤੁਰਿਆ ਨਹੀਂ ਜਾਂਦਾ। ਇਹ ਸੋਚਾਂਗੇ ਦੁਨੀਆਂ ਕੀ ਆਖੇਗੀ, ਸੰਸਾਰ ਕੀ ਆਖੇਗਾ, ਇਹ ਜਿਹੜੀਆਂ ਸੋਚਾਂ ਨੇ ਇਹਦੇ ਨਾਲ ਰੱਬ ਦੇ ਘਰ ਵੱਲ ਨਹੀਂ ਤੁਰਿਆ ਜਾਂਦਾ। ਰੱਬ ਦੇ ਘਰ ਵੱਲ ਤਾਂ ਇਸ ਤਰ੍ਹਾਂ ਤੁਰਿਆ ਜਾਂਦਾ, ਉਸ ਤਤ ਨਿੰਦਾ ਨਾਨਕ ਦੀ, ਮੈਂ ਹੱਬ ਵਜਾਈ ਛੋੜਿਆ ਹੱਬ ਵਿੱਚ ਤਿਆਗੀ, ਹੱਬੇ ਸਾਗ ਕੂੜਾਵੇ, ਡਿੱਠੇ ਤੋਂ ਪੱਲੇ ਤੈਂ ਡੇ ਲਾਗੇ। ਅਬ ਹਮ ਚਲੀ ਠਾਕੁਰ ਪੈ ਹਾਰ,
जब हम शन प्रभु की आई राख प्रभु भावें मार। लोगन की चतुराई उपमा ते बै संतर जार, कोई भला कहो भावें बुरा कहो हम तन दियो है ढार। धन गुरु अर्जन देव जी महाराज कहते माता पिता की चिंता ना कर, ये अर्थ ये नहीं कि उन्होंने सेवा नहीं करनी। धन गुरु अर्जन देव जी महाराज कह रहे हैं कि उन्होंने चिंता ना कर कि मैं ही रिजकदाता है, मैं ही इन्हों की पालना पोसना करने वाला नहीं, तेरे तो पहला भी ये है सन, जे कि तेन लै जाए मौत सच्ची गल फिर भी रहेंगे। पर यह गल कहते हैं स्टेज तो, पर समझ की बैठ के विचार की जा प्यारो सिमरन अभ्यास तो बिना यह गल् जड़िया अंदर वसदिया कोई। महाराज कहते ने नै चिंता बनता सुत मीत है, परविरत माया संबंधन है। महाराज कहते पति जा पत्नी का सुत अपने पुत्र धियां का मित्र दोस्तों की चिंता जिहड़ी आ ओ ना अपने दिल च वसा, क्यों? परविरत माया संबंधन है, तेरा इन्हां दे नाल रिश्ता जिहड़ा है ओ माया उत्ते जुड़िया है। माया दे अर्थ पैसे नहीं, ये शरीर मिलिया तां करके ये रिश्ते होया ना सारिआं दे नाल, माता पिता भैन भरा धियां पुत्र मित्र दोस्त रिश्ते कदों तक ने, जदों तक शरीर दिसदा पिया है। बंदिया तू होना है, शरीर ने नहीं होना, तू होएगा, पर जदों ये शरीर टुट गया उदों रिश्ते भी सारे टुट जाते हैं। ये उन्हां दे वस की गल नहीं, ये जिहड़े बने हुए परविरत दे अर्थ ने, जिस चीज़ दे विच तू वड़िया होया है ठेठ पंजाबी दे विच जां कह लई फसिया होया जां रुझिया होया। परविरत माया संबंधन है, ये संबंधी जिहड़े आ इन्हां दे नाल जिहड़ा रिश्ता आ इस मायावी शरीर दे उत्ते बनिया होया है। जिस दिन ये शरीर टुट जाएगा, श्री गुरु गोबिंद सिंह साहब जी महाराज अपनी बाणी च कहिंदे ने तौ तन त्यागत ही सुन रे जड़ प्रेत बखान त्रिया भज जाए हैं, पुत्र कलत्र सुमित्र सखा ए बेग ने कारो आयस दे दै हैं, भौन भंडार धरा गढ़ जेतक शाडत प्राण बिगान कहे हैं, चेत रे चेत अचेत महापस अंत की बार अकेल हुई जाए। कहिंदे शरीर टुट गया सारे रिश्ते टुट गए, शरीर टुट गया माया ना रिश्ता टुट गया, पैसों ना रिश्ता टुट गया, माई बाप भैन भरा पुत्र धियां पति सुपत्नी वाले रिश्ते सब खिसक जाते ने उस वेले। कहिंदे चेत रे चेत अचेत महापस, कहिंदे हे मूर्ख मना तू याद कर अंत की बात अकेले ही गए हैं। महाराज कहिंदे ए माया उत्ते संबंध बने होया फिर करिए की? महाराज कहिंदे दयाल एक भगवान पुरख है, नानक सर्व जीव प्रतिपालक है। दयालु सारिआं नूं देण वाला केवल एक भगवान है, अकाल पुरख वाहिगुरु जी है, सर्व जीव प्रतिपालक है। सारिआं दी रचना, सारिआं दी रोजी रोटी, सारिआं दा रिजक ते आखिरकार सारिआं दा संघार एक ही कर रिहा है। प्यारो ये गुरु नानक साहब जी गुरु गोबिंद सिंह जी दे दर घर की वडियाई है, जिहदे अंदर नाम वस जांदा ना, जा को अचिंत वसै मन माहे तिसको चिंता कत होना है। श्री गुरु ग्रंथ साहिब जी महाराज जी की बाणी कह रही है जदों अचिंत वाहिगुरु जी अंदर वस जाते हैं चिंता आप भज जाती है। हुण असीं सोचते हाँ कि ये चिंता नूं किवें खत्म किया जाए, लखां कोशिशां करिए। एक हिंदू महापुरश के प्रवचन मैं सुन रहा सी, वह कहिंदे जिवें कूकर जिहड़ा कदे अपनी पूछ नूं फड़ नहीं सकता, वार वार जा रहा वार वार जा रहा वार वार जा रहा है वो कदे फड़ी नहीं जाती। वो कहिंदे जे नक दी सेध जिहनूं असीं ठेठ पंजाबी जी कहिंदे सीधा सीधा तुरिया जाए पूछ जिहड़ी मगर मगर आउंदी। इह थोड़ी छेठ उदाहरण है, जिस चीज़ नूं गह कर पकड़ी ना आई हाथ, श्री गुरु ग्रंथ साहिब जी कहिंदे बड़े फड़न की कोशिश की, चिंता की करती है? चिंता कहिंदी इहनूं फड़, ये तेरे हाथ चार देनी चीज, वह चीज फिर छुट जाती है। सच्चे पातशाह जी महाराज कह रहे ने तू एक सवाल वांग एक कुकर वांग इस दे मगर ना भज, तू सीधा सीधा तुरिया जा, ये सारिया चीजा जड़िया आप मगर मगर तुर फिर के। महाराज कहते ने दयाल एक भगवान पुरख है, नानक सर्ब जी प्रतिपालक है। जिथे परमेश्वर का चिंतन आ जाता है प्यार, उत्थे कलगीधर पातशाह जी जफरनामे विच औरंगजेब नूं कहिंदे ने
ਕਹਿੰਦੇ ਔਰੰਗਜ਼ੇਬ ਤੂੰ ਸੋਚਦਾ ਹੈ ਕਿ ਅਨੰਦਪੁਰ ਦਾ ਕਿਲ੍ਹਾ ਉਜਾੜ ਦਿੱਤਾ ਹੈ, ਤੂੰ ਸੋਚਦਾ ਹੈ ਕਿ ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ, ਤੂੰ ਸੋਚਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਬਰਬਾਦ ਹੋ ਗਏ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਪਰਮੇਸ਼ਰ ਦੀ ਯਾਦ ਕਰਕੇ ਸਾਨੂੰ ਫਰਸ਼ ਦੇ ਉੱਤੇ ਉਹ ਸੁੱਖ ਅਤੇ ਆਰਾਮ ਮਿਲ ਰਿਹਾ ਜੋ ਮਖਮੇਲੀ ਗਧੇਲਿਆਂ ਦੇ ਉੱਤੇ ਤੈਨੂੰ ਕਦੇ ਨਸੀਬ ਨਹੀਂ ਹੋ ਸਕਦਾ। ਨਾ ਸਾਜੋ, ਨਾ ਬਾਜੋ, ਨਾ ਫੌਜੋ, ਨਾ ਫਰਸ਼। ਸਾਡੇ ਕੋਲ ਰਾਜ ਸਾਜ ਨਹੀਂ, ਹੱਥ ਦੇ ਵਿੱਚ ਬਾਜ ਨਹੀਂ, ਇੱਥੋਂ ਤੱਕ ਕਿ ਸਾਨੂੰ ਫਰਸ਼ ਵੀ ਨਸੀਬ ਨਹੀਂ ਹੋਇਆ ਮਾਛੀਵਾੜੇ ਦੇ ਜੰਗਲਾਂ 'ਚ। ਪਰ ਕਹਿੰਦੇ ਖੁਦਾਵੰਦ ਬਖਸ਼ਿੰਦ ਇਹ ਐਸ਼ ਅਰਸ਼, ਮੈਨੂੰ ਉਹ ਸੁੱਖ ਪਰਮਾਤਮਾ ਨੇ ਦਿੱਤਾ ਆਪਣੀ ਭਜਨ ਬੰਦਗੀ ਦਾ, ਆਪਣੇ ਸਿਮਰਨ ਦਾ, ਆਪਣੇ ਨਾਮ ਦਾ। ਉਹ ਔਰੰਗਿਆ ਤੈਨੂੰ ਕਦੇ ਇਹ ਸੁੱਖ ਜਿਹੜਾ ਮਖਮਲੀ ਗਦੇਲਿਆਂ ਉੱਤੇ ਵੀ ਨਸੀਬ ਨਹੀਂ ਹੋਣਾ। ਆਖਿਰਕਾਰ ਪਿਆਰੇ ਉਹ ਔਰੰਗਾ ਜਿਹੜਾ ਹੈ ਉਹ ਇਹਨਾਂ ਬਚਨਾਂ ਨੂੰ ਪੜ੍ਹ ਕੇ ਅਤੇ ਤ੍ਰਭਕ ਤ੍ਰਭਕ ਕੇ ਆਪਣੇ ਪ੍ਰਾਣ ਤਿਆਗ ਹੈ। ਪਿਆਰਿਓ, ਮੈਂ ਸੰਪੰਨਤਾ ਵੱਲ ਆਵਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਇੱਕ ਵਾਰ ਅਸੀਂ ਰੋਜ਼ ਉਹਦਾ ਪਾਠ ਤਕਰੀਬਨ ਸਾਰੇ ਕਰਦੇ ਹਾਂ, ਤੇਗ ਬਹਾਦਰ ਸਿਮਰਿਆ ਤੱਕ ਵਾਰ ਸ੍ਰੀ ਭਗਵਤੀ ਜੀ ਕੀ, ਜਿਹਨੂੰ ਠੇਠ ਅਸੀਂ ਚੰਡੀ ਦੀ ਵਾਰ ਕਹਿੰਦੇ ਹਾਂ। ਵੈਸੇ ਉਹਦਾ ਸਿਰਲੇਖ ਗੁਰੂ ਗੋਬਿੰਦ ਸਿੰਘ ਜੀ ਨੇ ਵਾਰ ਸ੍ਰੀ ਭਗਵਤੀ ਜੀ ਕੀ ਲਿਖਿਆ, ਅਤੇ ਭਗਵਤੀ ਸ਼ਬਦ ਨੂੰ ਲੈ ਕੇ ਆਪਾਂ ਡੋਲ ਨਾ ਜਾਈਏ। ਕਿਤੇ ਵੀ ਚੰਡੀ ਦੀ ਵਾਰ ਦੇ ਵਿੱਚ ਚੰਡੀ ਨੂੰ ਭਗਵਤੀ ਨਹੀਂ ਆਖਿਆ। ਇੱਕ ਤੁਕ ਦੇ ਵਿੱਚ ਮੈਂ ਇਹਦਾ ਆਪ ਜੀ ਦੇ ਸਾਹਮਣੇ ਰੱਖਾਂ, ਲਈ ਭਗਵਤੀ ਦੁਰਗ ਸ਼ਾਹ ਵਰ ਜਾਗਣ ਭਾਰੀ। ਉੱਥੇ ਭਗਵਤੀ ਤਲਵਾਰ ਨੂੰ ਆਖਿਆ ਅਤੇ ਚੰਡੀ ਨੂੰ ਦੁਰਗ ਸ਼ਾਹ ਆਖਿਆ। ਖੈਰ, ਮੈਂ ਇੱਕ ਉਦਾਹਰਨ ਉਹਦੇ ਵਿੱਚੋਂ ਦੇਵਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੀ ਵਾਰ ਦੇ ਵਿੱਚ ਇਹੋ ਜਿਹਾ ਸਾਡੇ ਸਾਹਮਣੇ ਇੱਕ ਅਕਸ ਰੱਖਿਆ ਹੈ ਖਾਲਸੇ ਦਾ ਕਿ ਖਾਲਸਾ ਕੀ ਹੋਣਾ ਚਾਹੀਦਾ। ਪਿਆਰਿਓ, ਕਹਿੰਦੇ ਨੇ ਕਿ ਜਦੋਂ ਇੰਦਰ ਆਪਣੀ ਰਾਜਧਾਨੀ ਹਰਾ ਕੇ ਅਤੇ ਚੱਲ ਕੇ ਆਉਂਦਾ ਹੈ, ਉਸ ਵੇਲੇ ਚੰਡੀ ਪਹਾੜਾਂ ਦੇ ਵਿੱਚ ਇਸ਼ਨਾਨ ਕਰ ਰਹੀ, ਇਸ਼ਨਾਨ ਕਰਕੇ ਬਾਹਰ ਆਉਂਦੀ ਹੈ ਅਤੇ ਇੰਦਰ ਰੋਂਦਾ ਆ ਕੇ। ਕਹਿੰਦੇ ਨੇ ਕਿ ਇੱਕ ਦਿਹਾੜੇ ਨਹਾਵਣ ਆਈ ਦੁਰਗ ਸਾਹਿਬ, ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ, ਛੀਨ ਲਈ ਠੁਕਰਾਈ ਸਾਤੇ ਦਾਨਵੀ, ਲੋਕੀ ਤੇਈ ਫਰਾਈ ਦੋਈ ਆਪਣੀ, ਬੈਠੇ ਵਾਏ ਵਧਾਏ ਤੇ ਅਮਰਾਵਤੀ, ਕਿਨੇ ਨਾ ਜਿੱਤਾ ਜਾਈ ਮੈਂ ਕਿ ਦੈਂਤ ਨੂੰ ਤੇਰੀ ਸਾਮਤਕਾਈ ਦੇਵੀ ਦੁਰਗ ਸ਼ਾਹ। ਕਹਿੰਦੇ ਚੰਡੀ ਦੇ ਕੋਲ ਆ ਕੇ ਰਾਜਾ ਇੰਦਰ ਜਿਹੜਾ ਢਹਿ ਢੇਰੀ ਹੋ ਜਾਂਦਾ ਹੈ, ਉਹਨੂੰ ਚਿੰਤਾ ਨੇ ਖਾ ਲਿਆ। ਉਹ ਆ ਕੇ ਤੇ ਜਦੋਂ ਢਹਿ ਜਾਂਦਾ ਹੈ ਤੇ ਚੰਡੀ ਕੀ ਕਰਦੀ ਹੈ, ਜਿਹਦੇ ਅੰਦਰ ਪਰਮੇਸ਼ਰ ਦੀ ਯਾਦ ਵਸੀ ਹੋਈ ਆ, ਉਹ ਕਿਸ ਤਰ੍ਹਾਂ ਆਪਾਂ ਕੇਵਲ ਉਹਦੇ ਨਾਮ ਨੂੰ ਸੁਣ ਕੇ ਨਾ ਤ੍ਰਿਪਕ ਜਾਈਏ। ਅਨੇਕਾਂ ਉਦਾਹਰਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ, ਕਿ ਭਗਤ ਧਰੂ ਦੀ ਉਦਾਹਰਨ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ, ਕਿ ਭਗਤ ਪ੍ਰਹਿਲਾਦ ਜੀ ਦੀ ਉਦਾਹਰਨ ਨਹੀਂ ਹੈ, ਕਿ ਅਜਾਮਲ ਦੀ ਨਹੀਂ ਹੈ, ਕਿ ਗਨਕਾ ਦੀ ਨਹੀਂ ਹੈ, ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਬਿਦਰ ਦੀ ਉਦਾਹਰਨ ਨਹੀਂ ਹੈ, ਕਿ ਸੁਦਾਮੇ ਦੀ ਉਦਾਹਰਨ ਨਹੀਂ ਹੈ। ਪਿਆਰਿਓ, ਚੰਡੀ ਦੀ ਉਦਾਹਰਨ ਉੱਥੇ ਗੁਰੂ ਗੋਬਿੰਦ ਸਿੰਘ ਜੀ ਚੰਡੀ ਰਾਹੀਂ ਅਕਾਲ ਪੁਰਖ ਦਾ ਸਾਜਿਆ ਹੋਇਆ ਖਾਲਸਾ, ਉਹਦੀ ਚਿੰਤਾ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਹੋਵੇ ਗੁਰੂ ਗੋਬਿੰਦ ਸਿੰਘ ਜੀ ਪੇਸ਼ ਕਰਦੇ। ਕਹਿੰਦੇ ਜਦੋਂ ਚੰਡੀ ਨੇ ਸਾਰੀ ਗੱਲ ਸੁਣੀ ਨਾ, ਸਭ ਤੋਂ ਪਹਿਲਾਂ ਉਹ ਬਹੁਤ ਹੱਸੀ। ਹੱਸਣ ਦੇ ਅਰਥ ਇਹ ਨਹੀਂ ਕਿ ਇੰਦਰ ਦਾ ਮਖੌਲ ਕਰ ਰਹੀ ਹੈ, ਹੱਸਣ ਦੇ ਅਰਥ ਇਹ ਹੈ ਕਿ ਉਹਨੂੰ ਪਤਾ ਆ ਸਭ ਕੁਛ ਰੱਬ ਦੇ ਹੱਥ ਵਿੱਚ ਹੈ, ਕੋਈ ਚਿੰਤਾ ਦੀ ਲੋੜ ਨਹੀਂ। ਉਹਨੂੰ ਧਰਵਾਸ ਦੇ ਰਹੀ ਹੈ। ਅਸੀਂ ਕੀ ਕਰਦੇ ਹਾਂ, ਸਾਡੇ ਕੋਲ ਬੰਦਾ ਆਉਂਦਾ ਹੈ ਕੋਈ, ਉਹ ਕਹਿੰਦਾ ਆ ਜੀ ਮੇਰੀ ਲੱਤ ਦੁੱਖ, ਤੇਰੀ ਲੱਤ ਦੁੱਖਦੀ ਹੈ, ਮੇਰੀ ਦੋਵੇਂ ਲੱਤਾਂ ਦੁੱਖਦੀਆਂ। ਖਾਲਸੇ ਦਾ ਇਹ ਅੱਜ ਕੱਲ੍ਹ ਦਾ ਗੱਲਬਾਤ ਕਰਨ ਦਾ ਤਰੀਕਾ ਹੁੰਦਾ। ਪਹਿਲਾਂ ਉਹ ਗੱਲਾਂ ਹੁੰਦੀਆਂ ਸੀ ਕਿ ਜੇ ਇੱਕ ਸਿੰਘ ਕੋਈ ਨੇਤਰਹੀਣ ਹੋ ਜਾਏ ਉਹਨੂੰ ਸੂਰਮਾ ਕਹਿੰਦੇ, ਇੱਕ ਅੱਖ ਜਿਹੜੀ ਉਹਦੀ ਜੋਤ ਚ ਰਹੇ ਉਹਨੂੰ ਲੱਖ ਨੇਤਰਾ ਕਹਿੰਦੇ ਹੁੰਦੇ ਸੀ। ਇਹ ਖਾਲਸੇ ਦਾ ਕਿਰਦਾਰ ਸੀ। ਸੁਚਾਲਾ ਸਿੰਘ ਜਿਹਦੇ ਕੋਲ ਤੁਰਿਆ ਨਾ ਜਾਵੇ ਉਹਨੂੰ ਸੁਚਾਲਾ ਸਿੰਘ ਕਹਿਣਾ, ਜਿਹਦੇ ਸਿਰ 'ਤੇ ਕੇਸ ਨਾ ਉਹਨੂੰ ਕਲਗਾ ਸਿੰਘ ਕਹਿ ਦੇਣਾ, ਵੀ ਕਲਗੀ ਸੱਜ ਰਹੀ ਹੈ ਸੀਸ 'ਤੇ। ਇਹ ਖਾਲਸੇ ਦਾ ਕਿਰਦਾਰ ਹੈ। ਚਿੰਤਾ ਸਾਨੂੰ ਖਾਈ ਕਿਉਂ ਜਾ ਰਹੀ ਹੈ? ਕਿਉਂਕਿ ਅਸੀਂ ਉਹ ਗੱਲਾਂ ਛੱਡਤੀਆਂ। ਚੰਡੀ ਦੀ ਵਾਰ ਦੇ ਪਾਠ ਨੂੰ ਅਸੀਂ ਸਮਝਦੇ ਹਾਂ ਕਿ ਇਹ ਕੇਵਲ ਯੁੱਧ ਨਹੀਂ, ਇਹਦੇ ਵਿੱਚ ਬਹੁਤ ਕੁਛ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮੈਂ ਸਮਾਪਤੀ ਵੱਲ ਆਵਾਂ, ਸਮਾਂ ਜਿਹੜਾ ਇਜਾਜ਼ਤ ਨਹੀਂ ਦਿੰਦਾ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਪਹਿਲਾਂ ਹੱਸਦੀ ਹੈ, ਫਿਰ ਕੀ ਕਰਦੀ ਹੈ? ਫਿਰ ਕਹਿੰਦੀ ਚਿੰਤਾ ਨਾ ਕਰੋ। ਹੱਸਦੀ ਤਾਂ ਹੈ ਕਿਉਂਕਿ ਉਹ ਕਹਿ ਰਹੀ ਹੈ ਪਰਮਾਤਮਾ ਦੇ ਹੱਥ ਵਿੱਚ ਸਭ ਕੁਛ ਹੈ। ਫਿਰ ਇੰਦਰ ਦੇਵਤੇ ਨੂੰ ਕਹਿੰਦੀ ਤੂੰ ਫਿਕਰ ਨਾ ਕਰ। ਫਿਰ ਕੀ ਕਰਦੀ ਹੈ? ਠੰਡੇ ਦਿਮਾਗ ਨਾਲ ਸੋਚਦੀ ਹੈ ਕਿ ਇਹ ਜਿਹੜੀ ਸਥਿਤੀ ਪੈਦਾ ਹੋਈ ਹੈ ਇਹਦੇ ਵਾਸਤੇ ਹਥਿਆਰ ਕਿਹੜਾ ਵਰਤਿਆ ਜਾਣਾ ਚਾਹੀਦਾ। ਫਿਰ ਆਪਣਾ ਜਿਹੜਾ ਸ਼ੇਰ ਹੈ ਰਾਕਸ਼ਾਂ ਨੂੰ ਖਾਣ ਵਾਲਾ ਉਹਨੂੰ ਮੰਗਾਉਂਦੀ ਹੈ।
ਫਿਰ ਉਹ ਬੀਰ ਰਸ ਵਿੱਚ ਆਉਂਦੀ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਮਝਾ ਰਹੇ ਨੇ, ਬੰਦਿਆ ਜਦੋਂ ਤੇਰੀ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲ ਆਉਂਦੀ ਹੈ, ਸਭ ਤੋਂ ਪਹਿਲਾਂ ਤੂੰ ਉਸ ਮੁਸ਼ਕਲ ਨੂੰ ਦੇ ਕੇ ਘਬਰਾ ਨਾ। ਜਿਵੇਂ ਚੰਡੀ ਹੱਸੀ ਸੀ ਨਾ, ਤੂੰ ਦੂਸਰਿਆਂ ਨੂੰ ਧਰਵਾਸ ਦੇਣ ਵਾਸਤੇ ਹੈ, ਤੂੰ ਕਹਿ ਦੇ ਕੋਈ ਗੱਲ ਨਹੀਂ, ਪਰਮੇਸ਼ਰ ਕਰ ਰਿਹਾ, ਇਹ ਚੀਜ਼ ਆਪਣੇ ਅੰਦਰ ਬਣਾ। ਫਿਰ ਤੂੰ ਕੀ ਕਰ, ਤੂੰ ਦੂਸਰਿਆਂ ਨੂੰ ਧਰਵਾਸ ਦੇ, ਚਿੰਤਾ ਨਾ ਕਰੋ। ਫਿਰ ਜਿਹੜੀ ਮੁਸ਼ਕਲ ਆ ਉਹਦਾ ਹੱਲ ਸੋਚ, ਤੂੰ ਠੰਡੇ ਦਿਮਾਗ ਨਾਲ ਫਿਰ ਤੂੰ ਜਾ ਕਰ। ਚੰਡੀ ਕੀ ਕਹਿੰਦੀ, ਦੁਰਗਾ ਬੈਣ ਸੁਨੰਦੀ ਹੱਸੀ ਹੜ ਹੜਾਏ, ਉਹੀ ਸ਼ਿਹੁ ਮਗਾਇਆ ਰਾਕਸ਼ ਭਖਣਾ, ਚਿੰਤਾ ਕਰੋ ਨਾ ਕਾਈ ਦੇਵਾਂ ਨੂੰ ਆਖਿਆ, ਰੋ ਹੋਈ ਮਹਾਮਾਈ ਰਾਕਸ਼ ਮਾਰਨੇ। ਫਿਰ ਚੰਡੀ ਜਾਂਦੀ ਹੈ। ਪਿਆਰਿਓ, ਜੋ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਇਸ ਸਲੋਕ ਵਿੱਚ ਕਹਿ ਰਹੇ ਨੇ, ਤੂੰ ਚਿੰਤਾ ਨਾ ਕਰ, ਚਿੰਤਾ ਦੀ ਥਾਂ ਦੇ ਉੱਤੇ ਚਿੰਤਨ ਕਰ, ਪਰਮੇਸ਼ਰ ਦੀ ਯਾਦ ਹੀ ਇਸ ਚਿੰਤਾ ਨੂੰ ਵਿਨਾਸ਼ ਕਰ ਸਕਦੀ ਹੈ। ਆਓ ਪਿਆਰਿਓ, ਕਿਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਨਾ ਚਿਤਾਰਨੀਆਂ। ਇਸ ਸਲੋਕ ਦੀ ਅਖੀਰਲੀਆਂ ਪੰਕਤੀਆਂ ਦਾ ਪਾਠ ਆਪਾਂ ਰਲ ਮਿਲ ਕੇ ਪੜ੍ਹ ਕੇ ਫਿਰ ਸਮਾਪਤੀ ਕਰਦੇ ਹਾਂ ਜੀ। ਨਹ ਚਿੰਤਾ ਬਨਤਾ ਸੁਤ ਮੀਤ ਹੈ, ਪ੍ਰਵਿਰਤ ਮਾਇਆ ਸਨ ਬੰਧਨ ਹੈ, ਦਇਆਲ ਏਕ ਭਗਵਾਨ ਪੁਰਖ ਹੈ, ਨਾਨਕ ਸਰਬ ਜੀਵ ਪ੍ਰਤਿਪਾਲਕ ਹੈ, ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ, ਕਥਾ ਨਿਤਾ ਪ੍ਰਤ ਹੋਤ ਹੈ ਸੁਨਹੋ ਸਿੰਘ ਸੁਜਾਨ, ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰਤ ਕਲਿਆਣ, ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰਤ ਕਲਿਆਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।